टू द पॉइंट पे तुहाडा सब दा स्वागत करता मैं के पी सिंह ते पार्लीमेंट दे दोहां सदनां विच हंगामा होया हंगामे नाल ये इजलास मुके तकरीबन 22 बिल आ जिहड़े दो सदनां दे विच पास कीते गए आ विच ऑर्डीनेंस भी है ते इस सब दे नाल जिहड़ा संग्राम हजे तक मुकिया नहीं गा 15 विरोधी धिरां इकट्ठियां हो के पैदल मार्च करदियां ते इस दे नाल 8 केंद्रीय मंत्री इकट्ठे हो के प्रैस कॉन्फ्रेंस करते आ ते एक वीडियो जिहड़ी उह जारी करते आ कि विरोधी धिरां ने यह पार्लीमेंट चलन दित्ती। नाल ही यह फिक्र भी जताई जा रही है कि टैक्सपेयर का पैसा लोगों का खजाना वो उनका सही वरतू है जी नहीं हुई ये सवाल बहुत सारे चुके जा रहे हैं तो एक दूसरे इल्जाम लाए जा रहे हैं कि पार्लीमेंट इन्होंने नहीं चलन दी वो कहते इन्होंने नहीं चलन दी। असी यह सवाल करना संसद हंगामे तो संग्राम तक किहड़े राह ते राजनीति पहला बयान सुन लीए दोहां धिरां ने क्या किया। Raise the issue of farmers outside parliament because we cannot raise it inside parliament. We raise the issue of price rise outside parliament because we could not raise it inside parliament. And today we have come here to speak to you because we are not allowed to speak inside parliament. This is nothing short of the murder of the democracy of this country. Look at this tradition. The U.S. Secretary of Hamza ho gaya. Ye maine aaj se kuch dekhi hai. कम से कम 40 से ज़्यादा महिला और पुरुष बाहर से लाए गए सदन में और एक अलग तरीके और वहाँ सहायता करने का प्रयास किया। मेरे 55 साल के पार्लियामेंट्री करियर में इस तरह की स्थिति मैंने कभी देखी नहीं थी। मुझे दुख होता है। और बीजेपी के एक लेट बहुत बड़े लीडर थे जो आज दुनिया में नहीं, उन्होंने कहा था के पार्लियामेंट को चलाना सबसे बड़ी जिम्मेदारी सरकार की होती है। अगर प्रधानमंत्री पार्लियामेंट में आकर कह देते कि मैं तैयार हूं पेगासस पे, चलिए बहस करते हैं, आइए बहस करते हैं, अगर प्रधानमंत्री आकर कह देते कि चलिए हम दोबारा फिर से फार्म लॉस पर, आपकी क्या बात है बताइए, हम करते हैं। कई तरीके हैं ना डिबेट करवाने के, कई रूल्स हैं, कई तरीके से आप करा सकते, आप तो तैयार ही नहीं है। Tell the nation whether he condones this behavior from 19th July to 11th August, whether he agrees with that behavior, whether he believes that it was justified, and whether without the presence of PSS, the Parliamentary Security Service, we could have protected the table office, people who are sitting on the table, whether we could have protected the dignity of the chair. जहाँ देश की जनता इंतजार करती है कि उनसे जुड़े हुए विषयों को सदन में उठाया जाए, वहीं पर विपक्ष ने सड़क से संसद तक सिर्फ अराजकता अराजकता और अराजकता, ये विपक्ष का एकमात्र एजेंडा रहा। ना जनता का हित, ना टैक्सपेयर के पैसे की फिक्र और ना ही संवैधानिक मूल्यों की गरिमा की फिक्र थी इनको। और जो घटा वो बहुत शर्मसार था, निंदनीय था। स्पीकर के सामने, चेयरमैन के सामने डिमांड रखा गया कि शॉर्ट ड्यूरेशन डिस्कशन होना चाहिए। स्वयं चेयरमैन ने अनाउंस किया इकोनॉमिक प्राइस राइज, जो उनका डिमांड था उसको एडमिट किया हूं। कोविड का उनका डिमांड था, दैट वाज आल्सो एक्सेप्टेड इन द बोथ द हाउस। एग्रीकल्चरल कबाय बारे में था, that was also accepted by and large all parties including small, big and everybody. ਬੜਾ ਸਵਾਲ ਅਸੀਂ ਇਸ ਡਿਬੇਟ ਦੇ ਵਿੱਚ ਇਹ ਪੁੱਛਾਂਗੇ ਕਿ ਦੇਸ਼ ਦੀ ਵਜ਼ਾਰਤ ਅਤੇ ਵਿਰੋਧੀ ਧਿਰਾਂ ਨੇ ਰਾਜਨੀਤੀ ਨੂੰ ਕਿਹੜੇ ਰਾਹ ਤੇ ਖੜਾ ਕੀਤਾ। ਪੈਨਲ ਜਿਹੜਾ ਸਾਡੇ ਨਾਲ ਹੈ ਉਹਨਾਂ ਦਾ ਤਾਰਫ ਕਰੋਨਾ ਅਤੇ ਉਸ ਤੋਂ ਬਾਅਦ ਡਿਬੇਟ ਸ਼ੁਰੂ ਕਰਦੇ ਹਾਂ। ਸਰਵਨ ਸਿੰਘ ਚੰਨੀ ਸਾਬਕਾ IAS ਨੇ, ਬੀਜੇਪੀ ਦੇ ਸਪੋਕਸਪਰਸਨ ਹੈ, ਬਹੁਤ ਉੱਚ ਅਹੁਦਿਆਂ 'ਤੇ ਰਹੇ ਆ। ਚੰਨੀ ਸਾਹਿਬ ਬਹੁਤ ਸਵਾਗਤ ਹੈ ਤੁਹਾਡਾ। ਰਾਣਾ ਬਲਜੀਤ ਸਿੰਘ ਚਹਿਲ ਯੂਥ ਕਾਂਗਰਸ ਦੇ ਆਗੂ ਨੇ ਅਤੇ ਇਹਨਾਂ ਦੇ ਲੀਡਰ ਆ ਜਿਹੜੇ ਉਹ ਟੇਬਲ 'ਤੇ ਚੜ੍ਹ ਗਏ ਸੀਗੇ, ਪ੍ਰਤਾਪ ਸਿੰਘ ਬਾਜਵਾ। ਇਸ ਕਰਕੇ ਇਹਨਾਂ ਨੂੰ ਸੱਦਿਆ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂ ਕਿ ਕਾਂਗਰਸ ਚਾਹੁੰਦੀ ਕੀ ਆ, ਵਿਰੋਧੀ ਧਿਰਾਂ ਕੀ ਚਾਹੁੰਦੀਆਂ ਨੇ। ਰਾਣਾ ਬਲਜੀਤ ਸਿੰਘ ਚਹਿਲ ਤੁਹਾਡਾ ਬਹੁਤ ਸਵਾਗਤ ਹੈ। ਅਮਰਜੀਤ ਸਿੰਘ ਤਾਰਨੀ ਸ਼੍ਰੋਮਣੀ ਅਕਾਲੀ ਦਲ ਦਾ ਸਪੋਕਸਪਰਸਨ ਹੈ। ਇਹਨਾਂ ਦੇ ਲੀਡਰਾਂ ਨੇ ਲਗਾਤਾਰ ਬਾਹਰ ਵੀ ਮੁਜ਼ਾਹਰਾ ਕੀਤਾ ਅਤੇ ਅੰਦਰ ਵੀ ਮੁਜ਼ਾਹਰਾ ਕੀਤਾ, ਪਰ ਇਹ ਕਿਹੜੀਆਂ ਧਿਰਾਂ ਨਾਲ ਖੜੇ ਆ ਸਵਾਲ ਇਹਨਾਂ ਤੋਂ ਵੀ ਹੋਣਾ ਚਾਹੀਦਾ। ਤਾਰਨੀ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਪ੍ਰੋਫੈਸਰ ਮਨਜੀਤ ਸਿੰਘ ਇਸ ਸਾਰੇ ਮਾਮਲੇ ਨੂੰ ਬੜੀ ਬਰੀਕੀ ਨਾਲ ਦੇਖਦੇ ਪਏ ਆ ਕਿੰਨੇ ਦਿਨਾਂ ਤੋਂ, ਅਤੇ ਪਰ ਜਨਤਾ ਦੇ ਪੈਸੇ ਦੀ ਇਹਨਾਂ ਨੂੰ ਫਿਕਰ ਆ, ਜਨਤਾ ਦੇ ਮੁੱਦਿਆਂ ਦੀ ਫਿਕਰ ਹੈ, ਪਰ ਇਹਨਾਂ ਸਿਆਸਤਦਾਨਾਂ ਨੂੰ ਕਿੰਨੀ ਫਿਕਰ ਹੈ, ਇਸ ਕਰਕੇ ਸੋਧਿਆ। ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਪ੍ਰੋਫੈਸਰ ਮਨਜੀਤ ਸਿੰਘ
सर पोलीटिकल पार्टियां एक दूजे ते इल्जाम बहुत वड्डे वड्डे ला रही हैं। मैं तुहाडे तों पहलां समझना चाहुंदा कि शर्मसार कौन होया इन्हां इजलास दे विचाले। अनम्यूट करने वाला जी कोई केपी सिंह जी कोई भी शर्मसार नहीं होया। मैनूं लगदा कि जनता शर्मसार हुई है जिन्होंने चुन के इहो जिहे बंदे भेजे और खास करके जिहड़ी रूलिंग पार्टी है इस वेले उन्हां दी जिहड़ी सानूं समझ आउंदी है कि जिम्मेवारी रूलिंग पार्टी दी गवर्नमेंट दी हुंदी है। ਕਿਹੜਾ ਕੋਈ ਐਡਾ ਇਹਨਾਂ ਨੇ ਵੱਡਾ ਮੰਗ ਉਹਨਾਂ ਕੋਲ ਫਾਈਨੈਂਸ ਮੰਗ ਲਿਆ ਸੀ ਪੈਸਾ ਮੰਗ ਲਿਆ ਸੀ ਜਾਂ ਕਿਹੜੀ ਗੱਲ ਇਹੋ ਜਿਹਾ ਮੁੱਦਾ ਲੈ ਕੇ ਆ ਰਹੇ ਸੀ ਜਿਹਦੇ ਤੋਂ ਇੰਨੇ ਦੁਖੀ ਹੋ ਗਏ ਡਿਸਟਰਬ ਹੋ ਗਏ। ਪਰ ਮੈਂ ਇਹ ਅੱਜ ਦੱਸ ਦਿੰਦਾ ਕਿ ਪੈਗਾਸਸ ਤੋਂ ਇਹ ਬਚ ਨਹੀਂ ਸਕਦੇ ਰਫਾਲ ਤੋਂ ਬਚ ਗਏ ਸੀਗੇ ਉਦੋਂ ਪ੍ਰਸਮਜੀਤ ਸਿੰਘ ਪ੍ਰਸਮਜੀਤ ਸਿੰਘ ਠੀਕ ਹੈ ਤੁਸੀਂ ਕਹਿ ਰਹੇ ਹੋ ਇਹ ਕਿਹੜੇ ਮੁੱਦੇ ਲੈ ਕੇ ਆ ਗਏ ਜਿਹਨਾਂ ਤੋਂ ਇਹ ਭੱਜਦੇ ਪਏ ਆ ਤੇ ਜੇ ਭੱਜਦੇ ਪਏ ਸੀ ਫਿਰ ਸਰ ਟੇਬਲ ਤੇ ਚੜ ਜਾਣਾ ਰੂਲ ਬੁੱਕ ਚੱਕ ਕੇ ਮਾਰ ਦੇਣੀ ਹੈ ਇਹ ਮਰਿਆਦਾ ਨਹੀਂ। ਦੇਖੋ ਉਹ ਗੱਲ ਤੇ ਮੈਂ ਸਮਝਦਾ ਕਿ ਇੱਕ ਐਕਸਟ੍ਰੀਮ ਹੈਗੀ ਹੈ ਪਰ ਇਹ ਵੀ ਦੇਖ ਤੁਸੀਂ ਦੇਖੋ ਕਿ ਸਾਰਾ ਪਾਰਲੀਮੈਂਟ ਦਾ ਸੈਸ਼ਨ ਹੀ ਨਿਕਲ ਗਿਆ ਕਿ ਲੋਕ ਹੁਣ ਗੁੱਥਮ ਗੁੱਥਾ ਇੱਕ ਦੂਜੇ ਨੂੰ ਜੱਫੇ ਪਾਉਣ ਤੱਕ ਆ ਗਏ। ਇਹਦੀ ਦੂਜੀ ਵੀ ਤੁਸੀਂ ਐਕਸਟ੍ਰੀਮ ਦੇਖੋ ਨਾ ਕਿ 96 ਘੰਟੇ ਜਿਹੜੀ ਪਾਰਲੀਮੈਂਟ ਚੱਲਣੀ ਸੀ 22 ਘੰਟੇ ਚੱਲੀ ਜਾਣੀ 21 ਘੰਟੇ ਜਾਂ ਜਿੰਨੇ ਵੀ ਚੱਲੀ ਆ 22% ਟੋਟਲ ਟਾਈਮ ਚੱਲੀ ਆ। ਇਹ ਸਾਰੇ ਐਮਪੀਆਂ ਦਾ 22% ਤੁਸੀਂ ਤਨਖਾਹ ਦਿਓ ਬਾਕੀ ਨਾ ਦਿਓ ਐਤਕੀ ਜਿਹੜਾ ਪਿਛਲੇ ਸੈਸ਼ਨ ਤੋਂ ਅੱਜ ਤੱਕ ਦਾ ਲੱਗ ਕੇ ਪਤਾ ਲੱਗ ਜੂਗਾ ਕਿ ਜਿਹੜਾ ਆ ਆਪਾਂ ਕਿਵੇਂ ਸਾਰਿਆਂ ਨੇ ਸੀਰੀਅਸ ਹੋਣਾ। ਇਸ ਲਈ ਇਹ ਜਿਹੜਾ ਜਾਣ ਬੁੱਝ ਕੇ ਇਸ ਨੂੰ ਲਮਕਾਉਣਾ ਮੈਂ ਕਹਿੰਦਾ ਪ੍ਰਾਇਮਰੀ ਜ਼ਿੰਮੇਵਾਰੀ ਗਵਰਨਮੈਂਟ ਦੀ ਆ। ਮੁੱਦਾ ਡਿਸਕਸ ਹੋਣਾ ਚਾਹੀਦਾ ਸੀ ਕਿਤੇ ਨਹੀਂ ਸੈਟਲ ਹੋ ਜਾਣਾ ਸੀ। ਠੀਕ ਹੈ ਚੰਨੀ ਸਾਹਿਬ ਸਰਕਾਰ ਭਾਈ ਕਿਉਂ ਪਈ ਆ ਮੁੱਦਿਆਂ ਤੋਂ ਕਿਉਂ ਨਹੀਂ ਗੱਲ ਕਰਦੇ ਪਏ ਤੁਸੀਂ ਪਾਰਲੀਮੈਂਟ ਗੱਲ ਕਰਨ ਵਾਸਤੇ ਹੁੰਦੀ ਹੈ ਚੰਨੀ ਸਾਹਿਬ। ਕੇਪੀ ਜੀ ਜਿਹੜਾ ਸਰਕਾਰ ਹੈਗੀ ਹੈ ਨਾ ਤਾਂ ਉਹ ਮੁੱਦਿਆਂ ਤੋਂ ਭੱਜ ਰਹੀ ਹੈ ਨਾ ਉਹਨਾਂ ਨੂੰ ਵੈਸੇ ਭੱਜਣ ਦੀ ਲੋੜ ਹੈ ਕਿਉਂਕਿ ਭਾਰਤ ਦੀ ਜਨਤਾ ਨੇ ਬਹੁਤ ਥੰਪਿੰਗ ਮੈਜੋਰਿਟੀ ਦੇ ਕੇ NDA ਦੀ ਸਰਕਾਰ ਸਕੀ ਹੈ ਔਰ ਉਹਦੇ ਵਿੱਚ ਭਾਈਦਾ ਉਹ ਬੰਦਾ ਹੁੰਦਾ ਜਿਹਦੇ ਕੋਲੇ ਕੋਈ ਮੈਜੋਰਿਟੀ ਨਾ ਹੋਵੇ ਜਾਂ ਮੈਜੋਰਿਟੀ ਪੂਰ ਨਾ ਕਰ ਸਕਦਾ ਹੋਵੇ ਜਾਂ ਕੋਈ ਬਿੱਲ ਜਿਹੜਾ ਹੈਗਾ ਉਹ ਪਾਸ ਨਾ ਹੋ ਸਕਦਾ ਹੋਵੇ। ਔਰ ਬਹੁਤ ਸ਼ਰਮ ਵਾਲੀ ਗੱਲ ਹੈਗੀ ਹੈ ਬਹੁਤ ਮਾੜੀ ਗੱਲ ਹੈਗੀ ਹੈ ਕਿ ਆਪੋਜੀਸ਼ਨ ਪਹਿਲੀ ਗੱਲ ਤਾਂ ਵੈਸੇ ਇਕੱਠੀ ਨਹੀਂ ਹੈਗੀ ਦੂਸਰੀ ਗੱਲ ਇਹ ਹੈਗੀ ਹੈ ਕਿ ਇਹ ਜਿਹੜਾ ਜਿਹਨੇ ਆਪਾਂ ਦੇਖਿਆ ਸਾਰਿਆਂ ਨੇ ਉਹ ਸ਼ੁਰੂ ਆਪ ਨੇ ਕੀਤਾ ਤੇ ਟੇਕ ਓਵਰ ਉਹ ਪ੍ਰਤਾਪ ਜੀ ਨੇ ਕਰ ਲਿਆ ਔਰ ਰੂਲ ਬੁੱਕ ਤੁਸੀਂ ਦੇਖੋ ਉਹਨਾਂ ਨੇ ਟੇਬਲ ਜਿਹੜਾ ਚੇਅਰਪਰਸਨ ਦੀ ਜਿਹੜੀ ਕੁਰਸੀ ਆ ਉਹਦੇ ਵੱਲ ਸੁੱਟੀ ਔਰ ਜੋ ਹਾਲ ਕੀਤਾ ਇਹਨਾਂ ਨੇ ਚੇਅਰਪਰਸਨ ਦਾ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਸ੍ਰੀ ਵੈਂਕਟ ਨਾਇਡੂ ਜੀ ਦਾ ਹੀ ਕ੍ਰਾਈਡ ਅ ਲੋਟ ਔਰ ਸੋ ਵਾਜ਼ ਦ ਕੇਸ ਵਿਦ ਸਪੀਕਰ ਲੋਕ ਸਭਾ ਔਰ ਦੋ ਦਿਨ ਪਹਿਲਾਂ ਜਿਹੜਾ ਵਾਈਂਡ ਅਪ ਸਿਸਟਮ ਹੋ ਗਿਆ ਔਰ ਠੀਕ ਕਿਹਾ ਪ੍ਰੋਫੈਸਰ ਮਨਜੀਤ ਸਿੰਘ ਨੇ ਕਿ ਜਿਹੜੇ ਬੰਦੇ ਦੋਸ਼ੀ ਨੇ ਕਿ ਇਹ ਇਹਨਾਂ ਨੇ ਅਟਕਣਾਂ ਲਾਈਆਂ ਨੇ ਜਿੱਥੋਂ ਇਹ ਤਨਖਾਹ ਲੈਂਦੇ ਨੇ ਜਿੱਥੋਂ ਪੈਨਸ਼ਨ ਲੈਂਦੇ ਨੇ ਉਹਨਾਂ ਦੀ ਪੈਨਸ਼ਨ ਦੇ ਵਿੱਚ ਵੀ ਕੱਟ ਲੱਗਣਾ ਚਾਹੀਦਾ ਟੋਟਲ 'ਚ ਔਰ ਤਨਖਾਹ ਦੇ ਵਿੱਚ ਵੀ ਕੱਟ ਲੱਗਣਾ ਚਾਹੀਦਾ ਔਰ ਜਿਹੜੇ ਅਲਾਉਂਸਸ ਨੇ ਉਹਨਾਂ 'ਚ ਵੀ ਲੱਗਣਾ ਚਾਹੀਦਾ ਤਾਂ ਕਿ ਪਤਾ ਹੋਵੇ ਸਾਡੇ ਬਹੁਤ ਸਾਨੂੰ ਰਿਫੋਰਮਸ ਦੀ ਲੋੜ ਹੈ ਜਿੰਨੀ ਦੇਰ ਅਸੀਂ ਰੀਕਾਲ ਦਾ। ਚੰਨੀ ਸਾਹਿਬ ਮੈਂ ਕੁਝ ਹੋਰ ਕਹਿ ਰਿਹਾ ਚੰਨੀ ਸਾਹਿਬ ਮੈਂ ਪ੍ਰਸਮਜੀਤ ਸਿੰਘ ਤੋਂ ਵੀ ਇੱਕ ਦਮ ਅੱਗੇ ਕਹਿ ਰਿਹਾ ਜਿੰਨਾ ਖਰਚਾ ਪਾਰਲੀਮੈਂਟ ਦੀ ਕਾਰਵਾਈ ਤੇ ਹੁੰਦਾ ਲੋਕਾਂ ਨੂੰ ਵਾਪਸ ਕਰੋ ਸਰ ਜਿੰਨਾ ਨੁਕਸਾਨ ਹੋਇਆ ਸਰਕਾਰ ਦੀ ਜ਼ਿੰਮੇਵਾਰੀ ਹੈ ਇਹ। ਨਹੀਂ ਸਰਕਾਰ ਦੀ ਜ਼ਿੰਮੇਵਾਰੀ ਸਰਕਾਰ ਤਾਂ ਕਹਿੰਦੀ ਆਓ ਚਰਚਾ ਕਰੋ ਬੈਠੋ ਚਲਾਓ ਸਰਕਾਰ ਕੋਈ ਵੀ ਜਿਹੜੀ ਮੌਕੇ ਦੀ ਹੁੰਦੀ ਹੈ ਉਹ ਚਾਹੁੰਦੀ ਹੈ ਸੰਸਦ ਚੱਲੇ ਉਹ ਚਾਹੁੰਦੀ ਹੈ ਸੈਸ਼ਨ ਪ੍ਰੋਪਰ ਚੱਲੇ ਇਹ ਸਿਰਫ ਆਪੋਜੀਸ਼ਨ ਦੀ ਪ੍ਰਸਮਜੀਤ ਸਿੰਘ ਦਾ ਇਹ ਆਰਗੂਮੈਂਟ ਤਾਂ ਤੁਹਾਨੂੰ ਪਸੰਦ ਆਇਆ ਵੀ ਤਨਖਾਹਾਂ ਕੱਟੋ ਤੇ ਮੈਂ ਆਰਗੂਮੈਂਟ ਇਹ ਦੇ ਰਿਹਾ ਸਰ ਕਿ ਤੁਸੀਂ ਲੋਕਾਂ ਦੇ ਖਜ਼ਾਨੇ ਦਾ ਜਿਹੜਾ ਪੈਸਾ ਹੈ ਉਹ ਵਾਪਸ ਕਰੋ ਸਰ। ਨਹੀਂ ਲੋਕਾਂ ਦਾ ਖਜ਼ਾਨਾ ਤੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਲੋਕਾਂ ਦੇ ਖਜ਼ਾਨੇ 'ਚ ਹੀ ਹੁੰਦਾ ਹੈ ਪੈਸਾ ਵਾਪਸ ਕਰਨ ਦੀ ਗੱਲ ਨਹੀਂ ਹੈ ਸਿਰਫ ਇਹ ਵੀ ਪੈਸਾ ਉਹ ਇਹਨਾਂ ਦੀ ਤਨਖਾਹਾਂ ਦੇਣ ਦੀ ਬਜਾਏ ਕਿਤੇ ਹੋਰ ਯੂਜ਼ ਹੋ ਸਕਦਾ ਹੈ ਇੰਨਾ ਕੁ ਫਰਕ ਹੁੰਦਾ ਹੋਰ ਜਿਹੜਾ ਕੰਸੋਲੀਡੇਟਡ ਫੰਡ ਠੀਕ ਹੈ ਸਵਾਲ ਤਾਂ ਇਹੀ ਹੈ ਸਰ ਲੋਕਾਂ ਦੇ ਮੁੱਦਿਆਂ ਦੀ ਕਿੰਨੀ ਫਿਕਰ ਹੈਗੀ ਹੈ ਤੇ ਕਿੰਨੂ ਫਿਕਰ ਹੈਗੀ ਹੈ ਛੋਟਾ ਬ੍ਰੇਕ ਲਵਾਂਗੇ ਫਿਰ ਤੋਂ ਵਾਪਸ ਆਵਾਂਗੇ ਸੰਸਦ ਦੇ ਮਾਨਸੂਨ ਇਜਲਾਸ ਤੋਂ ਸ਼ਰਮਸਾਰ ਕੌਣ ਹੋਇਆ ਵਿਰੋਧੀ ਕਹਿੰਦੇ ਆ ਕਿ ਲੋਕਤੰਤਰ ਦਾ ਕਤਲ ਹੋਇਆ ਤੇ ਸੱਤਾ ਧਿਰ ਵੀ ਕਹਿੰਦੀ ਹੈ ਕਿ ਲੋਕਤੰਤਰ ਦਾ ਕਤਲ ਕਰਨ ਵਾਲੀ ਵਿਰੋਧੀ ਧਿਰ ਹੈਗੀ ਹੈ ਸਵਾਲ ਬਹੁਤ ਸਾਰੇ ਕਿਹੜੇ ਰਾਹ 'ਤੇ ਰਾਜਨੀਤੀ ਖੜੀ ਹੈ ਦੇਸ਼ ਦੀ ਵਾਪਸ ਆ ਰਹੇ ਅਸੀਂ ਵੱਡਾ ਸਵਾਲ ਵੀ ਇਹੀ ਪੁੱਛ ਰਹੇ ਦੇਸ਼ ਦੀ ਵਜਾਰਤ ਅਤੇ ਵਿਰੋਧੀ ਧਿਰਾਂ ਨੇ ਰਾਜਨੀਤੀ ਨੂੰ ਕਿਹੜੇ ਰਾਹ 'ਤੇ ਖੜਾ ਕੀਤਾ ਰਾਣਾ ਬਲਜੀਤ ਸਿੰਘ ਚਹਿਲ ਮਾਫ਼ੀ ਕਿਹਨੂੰ ਮੰਗਣੀ ਚਾਹੀਦੀ ਹੈ ਪ੍ਰਤਾਪ ਸਿੰਘ ਬਾਜਵਾ ਹਰਾਂ ਨੂੰ ਪ੍ਰਤਾਪ ਸਿੰਘ ਬਾਜਵਾ ਦੀ ਪਾਰਟੀ ਨੂੰ ਜਿਹੜੀਆਂ ਵਿਰੋਧੀ ਧਿਰਾਂ ਸਾਰੀਆਂ ਇਕੱਠੀਆਂ ਹੋ ਰਹੀਆਂ ਉਹਨਾਂ ਸਾਰਿਆਂ ਨੂੰ ਮਾਫ਼ੀ ਮੰਗਣੀ ਚਾਹੀਦੀ ਹੈ ਦੇਸ਼ ਦੇ ਲੋਕਾਂ ਤੋਂ ਰਾਣਾ ਚਹਿਲ
ਦੇਖੋ ਕੇਪੀ ਸਿੰਘ ਜੀ, ਸਭ ਤੋਂ ਪਹਿਲੀ ਗੱਲ ਇਹ ਆ, ਬੀਜੇਪੀ ਜਦੋਂ ਗੱਲ ਕਰਦੇ ਆ ਜੇ ਕਿਸੇ ਦੇ ਕਿਸਾਨ ਕੱਪੜੇ ਪਾੜ ਦਿੰਦੇ ਆ, ਵਿਰੋਧ ਕਰ ਦਿੰਦੇ ਆ, ਇਹ ਗੱਲਾਂ ਕਰਨ ਲੱਗ ਗਈਆਂ ਲੋਕਤੰਤਰ ਦੀਆਂ। ਆ ਹੁਣ ਚੰਨੀ ਸਾਹਿਬ ਨੇ ਵੀ ਗੱਲ ਕੀਤੀ ਡੈਮੋਕਰੇਸੀ ਦੀਆਂ ਗੱਲਾਂ। ਡੈਮੋਕਰੇਸੀ ਤੋਂ ਜਦੋਂ ਕਿਸਾਨ ਆਪਦਾ ਪੂਰੀ ਅੰਦੋਲਨ ਕਰ ਰਹੇ ਸੀ ਉਦੋਂ ਉਹਨਾਂ ਨੂੰ ਕਰਨ ਨਹੀਂ ਦਿੱਤਾ, ਜਦੋਂ ਇਹਨਾਂ ਦੇ ਆਪਦੇ ਤੇ ਕੋਈ ਗੱਲ ਆਉਂਦੀ ਉਦੋਂ ਇਹਨਾਂ ਦੇ ਉਲਟ ਹੁੰਦੀ, ਉਦੋਂ ਇਹਨਾਂ ਨੂੰ ਡੈਮੋਕਰੇਸੀ ਯਾਦ ਆ ਜਾਂਦੀ। ਸਰਕਾਰ ਦਾ ਮਕਸਦ ਹੁੰਦਾ ਜਦੋਂ ਪਾਰਲੀਮੈਂਟ ਇੰਨੇ ਚਿਰ ਬਾਅਦ ਹੁਣ ਸੈਸ਼ਨ ਆਇਆ, ਮੌਨਸੂਨ ਸੈਸ਼ਨ ਚੱਲਿਆ, ਸਰਕਾਰ ਨੂੰ ਖੁਦ ਚਾਹੀਦਾ ਸੀਗਾ ਕਿ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਵਿਚਾਰੀਏ। ਅੱਜ ਹਿੰਦੁਸਤਾਨ ਦਾ ਸਭ ਤੋਂ ਵੱਡਾ ਮਸਲਾ 3 ਬਿੱਲ ਆ, ਬਿੱਲਾਂ ਨੂੰ ਲੈ ਕੇ ਡਿਸਕਸ਼ਨ ਹੋਣੀ ਚਾਹੀਦੀ ਸੀ। ਚਲੋ ਬਾਹਰ ਕਿਸਾਨ ਕਰ ਰਹੇ, ਅੰਦਰ ਪਾਰਲੀਮੈਂਟੇਰੀਅਨ ਕਰਦੇ, ਇੱਕ ਦੂਜੇ ਨਾਲ ਡਿਸਕਸ਼ਨ ਹੁੰਦੀ, ਹੋਰ ਕੋਈ ਚੁਣੌਤੀ ਤੋਂ ਨਿਕਲ ਕੇ ਆਉਂਦੇ, ਚਾਹੇ ਜਸੂਸੀ ਕਾਂਡ ਹੋਵੇ, ਚਾਹੇ ਆਹ ਮੁੱਦਾ ਹੋ ਗਿਆ ਕਿਸਾਨਾਂ ਵਾਲਾ। ਅਖੀਰ ਨੂੰ ਸਰਦਾਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਹ ਗੱਲ ਰੂਲ ਬੁੱਕ ਇਹ ਸਿੱਟੀ ਵੀ ਆ ਦੇਖੋ ਰੂਲ ਬੁੱਕ ਕੀ ਆ, ਤੁਸੀਂ ਸਾਨੂੰ ਡੈਮੋਕ੍ਰੇਸੀ ਦੇ ਵਿੱਚ ਰਹਿ ਕੇ ਸਾਨੂੰ ਬੋਲਣ ਦਾ ਅਧਿਕਾਰ ਸਾਨੂੰ ਨੇ। ਕੱਲ ਉੱਥੇ ਇਹਨਾਂ ਨੇ ਆਪਦੇ ਉਹਨਾਂ ਨੂੰ ਬਾਹਰ ਸਿੱਟਣ ਵਾਸਤੇ ਜਿਹੜੇ ਫੋਨ ਦੇ ਟਾਸਕ ਫੋਰਸ ਜੀ ਰੋ ਲਿਆ ਕੇ ਬੰਦੇ ਕਢਾ ਲਏ। ਸੋ ਏਦਾਂ ਨੀ ਹੁੰਦਾ, ਡੈਮੋਕ੍ਰੇਸੀ ਦਾ ਕਤਲ ਕੌਣ ਕਰ ਰਿਹਾ? ਸਭ ਹਿੰਦੁਸਤਾਨ ਦੇ ਲੋਕਾਂ ਨੂੰ ਕਤਲ। ਨਰਿੰਦਰ ਮੋਦੀ ਜੀ ਤੋਂ ਇਸ ਵਕਤ ਸਰਕਾਰ ਦਾ ਮੌਜੂਦਾ ਸਰਕਾਰ ਆ, ਚੰਨੀ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਕਿ ਥੰਪਿੰਗ ਮੈਜੋਰਿਟੀ ਦੀ ਗੱਲ ਕਰਦੇ ਆ ਕਿਸਾਨਾਂ ਦੇ ਨਾਲ, ਆਮ ਲੋਕਾਂ ਦਾ ਕਰਕੇ ਥੰਪਿੰਗ ਮੈਜੋਰਿਟੀ ਚਾਹੀਦੀ ਆ, ਫਿਰ ਇਹਨਾਂ ਨੂੰ ਇਸ ਚੀਜ਼ ਦਾ ਆਦਰ ਕਰਨਾ ਚਾਹੀਦਾ। ਤੁਸੀਂ ਵਿਚਾਰ ਕਰਨੀ ਚਾਹੀਦੀ ਸੀ ਤਿੰਨਾਂ ਬਿੱਲਾਂ ਨੂੰ ਲੈ ਕੇ, ਵੀ ਆਓ ਜੀ ਸਾਰੇ ਜਣੇ ਚਰਚਾ ਕਰਦੇ ਆ ਕਿ ਇਹਦੇ ਵਿੱਚ ਚੰਗੀਆਂ ਗੱਲਾਂ ਕੀ ਪਾੜੀਆਂ, ਤੁਸੀਂ ਸਾਨੂੰ ਦੱਸੋ। ਠੀਕ ਠੀਕ ਤਾਰਨੀ ਸਾਹਿਬ, ਮਿਸਟਰ ਬਾਜਵਾ ਨੇ ਜੋ ਕੀਤਾ ਅਕਾਲੀ ਦਲ ਸਪੋਰਟ ਕਰਦਾ? ਦੇਖੋ ਮੈਂ ਨਾ ਇਹਨੂੰ ਬਿਲਕੁਲ ਡਿਫਰੈਂਟ ਤਰੀਕੇ ਦੇ ਨਾਲ ਲੈਂਦਾ ਹੈਗਾ। ਦੇਖੋ ਕੇਪੀ ਜੀ, ਇੱਕ ਹੁੰਦਾ ਡਰਾਮਾ ਤੇ ਇੱਕ ਹੁੰਦੀ ਹੈ ਭਾਵਨਾ। ਮੈਂ ਸਮਝਦਾ ਕਿ ਉਹਨਾਂ ਨੇ ਡਰਾਮਾ ਜ਼ਰੂਰ ਕੀਤਾ, ਪਰ ਡਰਾਮੇ ਦੇ ਨਾਲ ਨਾਲ ਉਹਨਾਂ ਦੇ ਪਿੱਛੇ ਜਿਹੜੀ ਭਾਵਨਾ ਸੀ, ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਉਹ ਰਾਸ ਆਈ ਹੈ। ਦੇਖੋ ਮੈਂ ਇਸ ਨੂੰ ਇਸ ਕਰਕੇ ਇਸ ਅਲੱਗ ਡਿਫਰੈਂਟ ਤਰੀਕੇ ਦੇ ਨਾਲ ਕਹਿਣਾ ਹੈ ਕਿ ਜਿਹੜੇ ਦੇਖੋ ਇੱਕ ਗੱਲ ਆਪਾਂ ਨੂੰ ਕਲੀਅਰ ਹੋ ਜਾਣੀ ਚਾਹੀਦੀ ਹੈ ਕਿ ਕਿਸਾਨਾਂ ਦੇ ਜਿਹੜੇ ਕਾਲੇ ਕਾਨੂੰਨ ਹੈਗੇ, 3 ਕਾਲੇ ਕਾਨੂੰਨ, ਉਹਦੇ ਉੱਤੇ ਇੱਕੋ ਕਲੀਅਰ ਡਿਸੀਜਨ ਇਹ ਹੈਗਾ ਕਿਸਾਨਾਂ ਦਾ ਕਿ 3 ਦੇ 3 ਰਿਪੀਲ ਹੋਣੇ ਚਾਹੀਦੇ ਆ, ਇਸ ਦੇ ਉੱਤੇ ਸੈਕਿੰਡ ਕੋਈ ਹੋਰ ਨੀ ਹੈਗੀ। ਪਰ ਇਹਨਾਂ ਨੇ ਕੀ ਕੀਤਾ, ਇਹ ਜਦੋਂ ਇਹ ਕਾਰਵਾਈ ਹੋਈ ਉਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਹਨਾਂ ਲਿਖਿਆ ਕਿ ਇਸਕੇ ਖੇਤੀ ਕਾਨੂੰਨੋ ਕੇ ਬਾਰੇ ਮੇ ਇੱਕ ਛੋਟੀ ਚਰਚਾ ਰੱਖੀ ਜਾਏਗੀ। ਮੈਂ ਇਹ ਸਮਝਦਾ ਹੈਗਾ ਕਿ ਉਹ ਛੋਟੀ ਚਰਚਾ, ਮੈਨੂੰ ਇਹ ਲੱਗਦਾ ਕਿ ਉਹਨਾਂ ਦਾ ਜਿਹੜਾ ਇਹ ਡਰਾਮਾ ਕਰਿਆ ਵਾ ਬਹੁਤ ਵਧੀਆ ਰਿਹਾ, ਜਿਹਦੇ ਕਰਕੇ ਛੋਟੀ ਚਰਚਾ ਨਹੀਂ ਹੋਈ। ਮੈਂ ਹੁਣ ਤੁਸੀਂ ਮੈਂ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਛੋਟੀ ਚਰਚਾ ਜੇ ਹੁੰਦੀ ਤਾਂ ਉਹਦੇ ਕੀ ਦੁਸ਼ਪ੍ਰਭਾਵ ਹੁੰਦੇ। ਦੇਖੋ ਅੱਜ ਇਹਨਾਂ ਨੇ ਇੱਕ ਖੇਤੀ ਕਾਨੂੰਨ ਪਾਸ ਕਰਤੇ ਔਰ ਇਹ ਕਹਿੰਦੇ ਆ ਕਿ ਖੇਤੀ ਕਾਨੂੰਨ ਰਿਪੀਲ ਨਹੀਂ ਹੋਣਗੇ। ਪਰ ਔਰ ਦੂਜੀ ਗੱਲ ਇਹ ਹੈਗੀ ਆ ਕਿ ਜੇ ਉਹਦੇ ਵਿੱਚ ਚਰਚਾ ਹੋ ਜਾਂਦੀ ਤਾਂ ਇਹਨਾਂ ਦੀ ਚਾਣਕੀਆ ਨੀਤੀ ਆ ਜਿਹੜੀ ਉਹ ਕੰਮ ਆ ਜਾਣੀ ਸੀ। ਔਰ ਇਹਨਾਂ ਨੇ ਇਹ ਕਹਿਣਾ ਸੀ ਕਿ ਦੇਖੋ ਜੀ ਖੇਤੀ ਕਾਨੂੰਨਾਂ ਤੇ ਤਾਂ ਅਸੀਂ ਚਰਚਾ ਵੀ ਜਿਹੜੀ ਪਾਰਲੀਮੈਂਟ ਦੇ ਵਿੱਚ ਕਰ ਚੁੱਕੇ ਹੈਗੇ ਆ। ਸੋ ਮੈਂ ਸਮਝਦਾ ਹੈਗਾ ਕਿ ਇਹ ਡਰਾਮਾ ਕਰਿਆ ਵਾ ਚਾਹੇ ਲਾਸਟ ਟਾਈਮ ਤੇ ਇਹ, ਪਰ ਕਿਤੇ ਨਾ ਕਿਤੇ ਜਿਹੜੀ ਖੇਤੀ ਕਾਨੂੰਨਾਂ ਤੇ ਸ਼ਾਰਟ ਜਿਹੜੀ ਚਰਚਾ ਸੀ ਉਹ ਕਿਤੇ ਨਾ ਕਿਤੇ ਰੁਕ ਗਈ ਔਰ ਇਹ ਬਹੁਤ ਵਧੀਆ ਜਿਹੜਾ ਹੈਗਾ ਗੱਲ ਹੋਈ ਹੈ। ਅਦਰਵਾਈਜ਼ ਇਹਨਾਂ ਨੇ ਇੰਟਰਨੈਸ਼ਨਲ ਲੈਵਲ ਤੇ ਇਹ ਗੱਲ ਲਿਜਾਣ ਦੀ ਕੋਸ਼ਿਸ਼ ਕਰਨੀ ਸੀ ਕਿ ਪਾਰਲੀਮੈਂਟ ਦੇ ਵਿੱਚ ਖੇਤੀ ਕਾਨੂੰਨਾਂ ਤੇ ਚਰਚਾ ਹੋਈ। ਠੀਕ ਹੈ ਰਾਣਾ ਚੱਲ, ਮਿਸਟਰ ਬਾਜਵਾ ਤਾਂ ਕੁਛ ਹੋਰ ਕਹਿ ਰਹੇ ਆ। ਧਾਰਨੀ ਸਾਹਿਬ ਇਲਜ਼ਾਮ ਲਾ ਰਹੇ ਆ ਕਿ ਤੁਸੀਂ ਛੋਟੀ ਚਰਚਾ ਦੀ ਡਿਮਾਂਡ ਕਰਦੇ ਸੀਗੇ। ਦੇਖੋ ਜੀ ਧਾਰਨੀ ਸਾਹਿਬ ਹੋਰਾਂ ਦੀ ਤਾਂ ਮੈਂ ਇੱਕ ਗੱਲ ਦੇਖੀ ਆ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਕਿੰਨਾ ਕੁ ਸ਼੍ਰੋਮਣੀ ਅਕਾਲੀ ਦਲ ਪੱਖ ਸੀ ਜਾਂ ਨਹੀਂ ਸੀ। ਜਿੱਥੋਂ ਤੱਕ ਇਹ ਗੱਲ ਕਰਦੇ ਆ ਬਾਜਵਾ ਸਾਹਿਬ ਦੀ ਇੰਟੈਂਸ਼ਨ ਤੇ ਗੱਲ ਕਰਦੇ ਆ ਕਿ ਜੀ ਉਹਦੇ ਤੇ ਕਰਨੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਸੀ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਪੰਜਾਬ ਦੇ ਵਿੱਚ ਸਹਿਮਤੀ ਦੇ ਰਹੇ ਸੀ, ਪ੍ਰਕਾਸ਼ ਸਿੰਘ ਬਾਦਲ ਹੋਰੀ ਸਹਿਮਤੀ ਦੇ ਰਹੇ ਸੀ ਕਿ ਜੀ ਬਿੱਲ ਬਹੁਤ ਵਧੀਆ ਕਿਸਾਨਾਂ ਦੇ ਫਾਇਦੇ ਨੂੰ ਆ, ਉਸ ਵਕਤ ਤੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਸ ਚੀਜ਼ ਨੂੰ ਲੈ ਕੇ ਵਿਰੋਧ ਕਰਦੇ ਆ। ਸਭ ਤੋਂ ਪਹਿਲਾਂ ਉਹਨਾਂ ਨੇ ਲੋਕ ਸਭਾ ਦੇ ਬਾਹਰ, ਰਾਸ਼ਟਰੀ ਸਭਾ ਦੇ ਬਾਹਰ ਉਹਨਾਂ ਨੇ ਪ੍ਰੋਟੈਸਟ ਕੀਤਾ ਸੀਗਾ। ਉਸ ਤੋਂ ਬਾਅਦ ਸ਼ੁਰੂ ਤੋਂ ਬੜਾ ਭਾਵਨਾਤਮਕ ਤੌਰ ਤੇ ਇਸ ਮੁੱਦੇ ਦੇ ਨਾਲ ਜੁੜੇ ਆ। ਕੱਲ ਮੇਰੀ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਯਾਰ ਜਦੋਂ ਜੀ ਤੁਹਾਡੀ ਤੁਹਾਡੀ ਆਵਾਜ਼ ਨਹੀਂ ਪਹੁੰਚ ਰਹੀ ਰਾਣਾ, ਚੱਲ ਮੈਂ ਵਾਪਸ ਆਊਂਗਾ ਤੁਹਾਡੇ ਕੋਲ ਵਾਪਸ ਆਊਂਗਾ। ਹਾਂ ਮਿਸਟਰ ਧਾਰਨੀ ਬੋਲੋ। ਦੇਖੋ ਤੁਸੀਂ ਜਿਹੜੀ ਚਹਿਲ ਜੀ ਨੂੰ ਸਵਾਲ ਕਰਿਆ, ਮੇਰੀ ਸਮਝ ਦੇ ਵਿੱਚ ਉਹ ਸਵਾਲ ਨਹੀਂ ਆਇਆ ਗਾ,
मैं बिल्कुल एक गल कहां कि जिहड़ी बीजेपी दी सरकार हैगी आ उसने चाणकिया नीति खेडी थी कि एक स्माल चर्चा उस मसले दे उत्ते कराई जावे तां कि इंटरनेशनल लेवल ते असी ये जस्टिफाई कर सकीए कामयाब नहीं हो सकेगी मिस्टर बाजवा। देखो मैं एक गल करनी चाहना है, देखो जेडी कांग्रेस की नीति रही है उस नीति दे मुताबिक उन्होंने किसान जेडे बिल है इंपोर्टेंट हो सकते ने, हैगे ने, और दोनों ते ही चर्चा बनती है, चर्चा हो सकती है। और आपां नूं सारे नूं पता है कि दो दिन पहला सैनेट आई दोनों हाउसेस ਜਿਹੜੇ ਕਿ ਅਜੇ ਦੋ ਦਿਨਾਂ ਦਾ ਹੋਰ ਵਕਫਾ ਸੀਗਾ, ਚਰਚਾ ਜਿਹੜੀ ਹੈਗੀ ਹੈ ਉਹ ਵੀ ਲੰਬੀ ਹੋ ਸਕਦੀ ਸੀ, ਔਰ ਜਿਹੜਾ ਸੈਸ਼ਨ ਹੈਗਾ ਉਹਦਾ ਟਾਈਮ ਵੀ ਜਿਹੜੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਹੁੰਦੀ ਹੈ ਉਹਦੀ ਸਲਾਹ ਦੇ ਨਾਲ ਈਵਨ ਸੈਸ਼ਨ ਵੀ ਐਕਸਟੈਂਡ ਹੋ ਸਕਦਾ ਹੈ। ਇਹ ਜਿਹੜੀ ਆਪੋਜੀਸ਼ਨ ਹੈਗੀ ਹੈ ਇੱਕ ਤਾਂ ਉਹਦੀ ਕ੍ਰੈਡਿਟ ਲੈਣ ਦੀ ਜਿਹੜੀ ਹੈਗੀ ਹੈ ਵੀ ਕਿਹਨੇ ਕ੍ਰੈਡਿਟ ਲੈਣਾ ਉਹਦੀ ਲੜਾਈ ਹੋ ਰਹੀ ਹੈ ਬਹੁਤ ਜ਼ਿਆਦਾ। ਆਪਾਂ ਦੇਖਿਆ ਤੂੰ ਮੈਂ ਤੇ ਹਰ ਜਗ੍ਹਾ ਤੇ ਚਾਹੇ ਉਹ ਰਵਨੀਤ ਬਿੱਟੂ ਜੀ ਨੇ ਚਾਹੇ ਬੀਬਾ ਹਰਸਿਮਰਤ ਜੀ ਨੇ, ਉਹ ਅੰਦਰ ਵੀ ਹੈ ਉਹ ਬਾਹਰ ਵੀ ਹੈ। ਔਰ ਹੁਣ ਤੁਸੀਂ ਦੇਖੋ ਫਿਰ ਇਹ ਜਿਹੜੀ ਸੰਸਦ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੇ ਉਹ ਸਾਰੇ ਨੀ ਇਕੱਠੇ ਹੋਏ। ਜਦੋਂ ਰਾਹੁਲ ਗਾਂਧੀ ਜੀ ਨੇ ਮੀਟਿੰਗ ਬੁਲਾਈ ਤਾਂ BSP ਨਹੀਂ ਆਈ, ਔਰ ਫਿਰ ਹੁਣ ਉਹ ਕਸ਼ਮੀਰੀਅਤ ਆਪਣੀ ਪਤਾ ਨੀ ਕਿੱਥੋਂ ਜਾ ਪਈ ਉਹਨਾਂ ਦੇ ਵਿੱਚ ਬੜੀ ਦੇਰ ਬਾਅਦ ਉਹ ਆਪ ਕਸ਼ਮੀਰ ਫਿਰਦੇ ਨੇ। ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਅਜੇ ਦੋ ਦਿਨ ਬਾਕੀ ਨੇ, ਔਰ ਇੰਨਾ ਕੁ ਰਕਸ ਉਸੇ ਕ੍ਰੀਏਟ ਕੀਤਾ ਕਿ ਦੇ ਮੇਡ ਦੀ ਬੋਰਡ ਦੀ ਚੇਅਰਪਰਸਨ ਟੂ ਕਰਾਈ ਔਰ ਵਾਈਂਡ ਅਪ ਦੀ ਜਿਹੜਾ ਸੈਸ਼ਨ ਜਿਹੜਾ ਹੋਇਆ। ਔਰ ਇਹ ਤਾਂ ਆਪਣੇ ਪੈਰਾਂ ਤੇ ਆਪ ਹਾੜੀ ਮਾਰਨ ਵਾਲੀ ਗੱਲ ਹੈ ਕਿ ਜਦੋਂ ਤੁਹਾਨੂੰ ਵਿਰੋਧੀ ਧਿਰ ਹੈ ਉਹ ਇੰਨੀ ਵੱਡੀ ਗਿਣਤੀ ਵਿੱਚ ਨਹੀਂ ਹੈਗੀਆਂ, ਪਰ ਉਹਨਾਂ ਨੇ ਸਰ ਸੈਸ਼ਨ ਨਹੀਂ ਚੱਲਣ ਦਿੱਤਾ। ਇਹਨਾਂ ਨੇ ਤਾਂ ਬੜੀ ਕੋਸ਼ਿਸ਼ ਕੀਤੀ ਸੱਤਾ ਧਿਰ ਨੇ ਵੀ ਸੈਸ਼ਨ ਚੱਲੇ, ਇਹ ਸਾਰੇ ਗੁਨੇਗਾਰ ਵਿਰੋਧੀ ਧਿਰ ਵਾਲੇ ਪ੍ਰਸਮਜੀਤ ਸਿੰਘ। ਨਹੀਂ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਤੁਸੀਂ 100 ਹੱਥ ਰੱਸਾ ਸਿਰੇ ਤੇ ਗੰਢ, ਇਹ ਸਿਸਟਮ ਚੱਲਣਾ ਨਹੀਂ, ਸਿਸਟਮ ਫੇਲ ਹੋ ਚੁੱਕਾ। ਆਪਾਂ ਬਹਿਸ ਕਰ ਲਓ ਜਿੰਨੀ ਮਰਜ਼ੀ ਕਰ ਲਓ, ਚੰਨੀ ਸਾਹਿਬ ਪਤਾ ਨਹੀਂ ਉਦੋਂ ਐਕਟਿਵ ਸੀਗੇ ਕਿ ਨਹੀਂ, ਜਦੋਂ 13-14 ਦੇ ਵਿੱਚ ਉਦੋਂ ਇਹ ਅਜੇ ਅਫਸਰ ਹੋਣੇ ਆ, ਅਜੇ ਰਿਟਾਇਰ ਨਹੀਂ ਹੋਏ। ਪਰ ਇਹਨਾਂ ਨੇ ਦੇਖਿਆ ਜ਼ਰੂਰ ਹੋਊਗਾ ਕਿ BJP ਅਤੇ ਉਦੋਂ ਅਕਾਲੀ ਦਲ ਵੀ ਨਾਲ ਹੀ ਸੀਗਾ, ਕਿੰਨੀ ਕੁ ਇਹ ਮਨਮੋਹਨ ਸਿੰਘ ਦੀ ਸਰਕਾਰ ਨੂੰ ਚੱਲਣ ਦਿੰਦੇ ਸੀਗੇ। ਉੱਥੇ ਇਸ ਤਰੀਕੇ ਨਾਲ ਹੀ ਜਿਵੇਂ ਹੁਣ ਹੋਇਆ, ਪੂਰੇ ਦਾ ਪੂਰਾ ਸੈਸ਼ਨ ਵਾਸ਼ ਆਊਟ ਹੋ ਜਾਂਦਾ ਸੀ। ਹੁਣ ਜਦੋਂ ਉਸ ਤਰੀਕੇ ਦੇ ਮਸਲੇ, ਇਹ ਦੂਜੀ ਟਰਮ, ਉਹਨਾਂ ਦੀ ਵੀ ਦੂਜੀ ਟਰਮ ਚੇਂਜ ਹੋਇਆ ਸੀ, ਇਹਨਾਂ ਦੀ ਵੀ ਦੂਜੀ ਟਰਮ ਚੇਂਜ ਆ, ਇੰਨਾ ਹੀ ਆ ਕਿ ਉਹਨਾਂ ਦਾ ਅਖੀਰ 'ਚ ਹੋਇਆ ਸੀ, ਇਹਨਾਂ ਦਾ ਮਿਡਲ ਤੋਂ ਵੀ ਪਹਿਲਾਂ ਸ਼ੁਰੂ ਹੋ ਗਿਆ। ਪਰ ਜੇ ਅਸੀਂ ਆਪਾਂ ਲੋਕਾਂ ਦੇ ਮਸਲਿਆਂ ਪ੍ਰਤੀ ਸੁਹਿਰਦ ਨਹੀਂ ਹੋਵਾਂਗੇ, ਜਿਨ੍ਹਾਂ ਨੂੰ ਵੋਟਾਂ ਦੇ ਵਿੱਚ ਵਾਅਦੇ ਕਰਕੇ ਚੋਣਾਂ ਦੇ ਦੌਰਾਨ ਕੁਛ ਆਏ ਆ, ਉਹਦੇ ਪ੍ਰਤੀ ਕੋਈ ਜਵਾਬਦੇਹੀ ਆਪਣੀ ਤੈਅ ਨਹੀਂ ਕਰਾਂਗੇ, ਤਾਂ ਫਿਰ ਆਹ ਜਿਹੜਾ ਸਾਰਾ ਕੁਝ ਹੋ ਜਾਂਦਾ ਸਾਰਿਆਂ ਨੂੰ ਸੂਟ ਕਰਦਾ। KP ਸਿੰਘ, ਰੂਲਿੰਗ ਨੂੰ ਵੀ, ਵਿਰੋਧੀਆਂ ਨੂੰ ਵੀ। ਮੈਂ ਇਹ ਬੜਾ ਇੰਪੋਰਟੈਂਟ ਸਵਾਲ ਹੈ ਪ੍ਰਸਮ ਜੀ, ਮੈਂ ਇਸ ਸਵਾਲ ਤੇ ਵਾਪਸ ਆਊਂਗਾ ਸਰ, ਬੜਾ ਇੰਪੋਰਟੈਂਟ ਸਵਾਲ ਤੁਸੀਂ ਇਹ ਚੱਕਿਆ ਸਰ, ਦੋਨੋਂ ਸਾਰੀਆਂ 13 ਇਹ ਸੰਤੁਸ਼ਟੀ ਵਿੱਚ ਹੋਣਗੀਆਂ ਕਿ ਚੰਗਾ ਹੋਇਆ ਸੈਸ਼ਨ ਮੁੱਕਿਆ। ਇਹ ਛੋਟਾ ਬ੍ਰੇਕ ਲਾਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਬਹਿਸ ਨਹੀਂ ਮੁੱਕੀ, ਇਹ ਬਹਿਸ ਆ ਜਿਹੜੀ ਉਹ ਅੱਗੇ ਵਧਣੀ ਚਾਹੀਦੀ ਹੈ। ਪ੍ਰਸਮ ਜੀ ਸਿੰਘ ਨੇ ਬਹੁਤ ਵੱਡਾ ਸਵਾਲ ਖੜਾ ਕੀਤਾ ਅਤੇ ਵਾਪਸ ਆ ਕੇ ਇਸੇ ਸਵਾਲ 'ਤੇ ਬਹਿਸ ਹੋਵੇਗੀ। ਵੱਡਾ ਸਵਾਲ ਵੀ ਇਹੀ ਪੁੱਛਣ, ਦੇਸ਼ ਦੀ ਵਜ਼ਾਰਤ ਅਤੇ ਵਿਰੋਧੀ ਧਿਰਾਂ ਨੇ ਰਾਜਨੀਤੀ ਨੂੰ ਕਿਹੜੇ ਰਾਹ 'ਤੇ ਖੜਾ ਕੀਤਾ। ਪ੍ਰਸਮਜੀਤ ਸਿੰਘ ਸਰ, ਇਸੇ ਸਵਾਲ 'ਤੇ ਅੱਗੇ ਵਧੋ, ਜਿਹੜਾ ਤੁਸੀਂ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ ਕਿ ਸਾਰੀਆਂ ਸਿਆਸੀ ਧਿਰਾਂ ਦਾ ਏਜੰਡਾ ਇੱਕ ਹੀ ਸੀਗਾ। ਪ੍ਰਸਮਜੀਤ ਸਿੰਘ, ਕੋਈ ਤੱਥ ਹੈਗੇ ਤੁਹਾਡੇ ਕੋਲ, ਕਿਵੇਂ ਪ੍ਰੂਵ ਕਰੋਗੇ? ਨਹੀਂ ਦੇਖੋ, ਤੁਸੀਂ ਪ੍ਰੈਕਟੀਕਲੀ ਕੀ ਹੋਇਆ ਕਿ ਨੁਕਸਾਨ ਕਿਹਦਾ ਹੋਇਆ, ਜਿਹੜਾ ਤੁਸੀਂ ਵੀ ਸਵਾਲ ਕਰ ਰਹੇ ਹੋ, ਸਮਾਨ ਨੁਕਸਾਨ
ਕਿਸਾਨਾਂ ਦਾ ਹੋਇਆ ਜਿਹੜੇ ਬਿੱਠੇ ਬਾਹਰ ਤਰਲੋ ਮੱਛੀ ਹੋਏ ਸੀ ਇੰਨੇ 8-9 ਮਹੀਨਿਆਂ ਦੇ ਬੈਠੇ ਕਿਸੇ ਨੇ ਅੰਦਰ ਗੱਲ ਨਹੀਂ ਠੀਕ ਹੈ ਪਲੈ ਕਾਰਡ ਬਾਹਰ ਲਾਏ ਜਿੱਥੇ ਜਿੱਥੇ ਚੋਣਾਂ ਹੋ ਰਹੀਆਂ ਪੰਜਾਬ ਦੇ ਸਾਰੇ ਐਮਪੀਆਂ ਨੇ ਬਾਹਰ ਬੜੀ ਕੋਸ਼ਿਸ਼ ਕੀਤੀ ਅਕਾਲੀ ਦਲ ਨੇ ਹਰਸਿਮਰਤ ਬਾਦਲ ਨੇ ਸਾਰਿਆਂ ਨੇ ਕੋਸ਼ਿਸ਼ ਕੀਤੀ ਆਪੋ ਆਪਣੇ ਦਬਾ ਪਰ ਇਹੋ ਜਿਹਾ ਕੁਛ ਨਹੀਂ ਹੋਇਆ ਕਿ ਬਹਿਸ ਹੋਈ ਨਹੀਂ ਵੀ ਆਪੋਜੀਸ਼ਨ ਵੀ ਹਾਰੀ ਹੈ ਤੇ ਰੂਲਿੰਗ ਵੀ ਹਾਰੀ ਹੈ ਰੂਲਿੰਗ ਨੇ ਨਹੀਂ ਹੋਣ ਦਿੱਤੀ ਇਹਨਾਂ ਨੇ ਆਪਣੇ ਪੁਆਇੰਟ ਵਿਰੋਧੀਆਂ ਨੇ ਬਣਾ ਲਏ ਮਜ਼ਾਰੇ ਵੀ ਕਰ ਲਏ ਰੌਲਾ ਵੀ ਪਾ ਲਿਆ ਮੀਡੀਆ ਦੇ ਵਿੱਚ ਵੀ ਆ ਗਏ ਇਹਨਾਂ ਨੇ ਫਾਨਾ ਠੋਕ ਛੱਡਿਆ ਬਿਲਕੁਲ ਉਹੋ ਹੀ ਕੁਝ ਹੋਇਆ ਜੋ ਕਿਸਾਨਾਂ ਦੇ ਨਾਲ ਜਨਵਰੀ ਤੋਂ ਬਾਅਦ ਹੁੰਦਾ ਆ ਰਿਹਾ ਉਹ ਲਿਖ ਕੇ ਵੀ ਦੇ ਚੁੱਕੇ ਕਿ ਰੱਬ ਦਾ ਵਾਸਤਾ ਸਾਡੇ ਨਾਲ ਮੀਟਿੰਗ ਤੇ ਕਰੋ ਉਹ ਕਹਿੰਦੇ ਅਸੀਂ ਨਹੀਂ ਮੰਨਦੇ ਜਾਓ ਤੁਸੀਂ ਆਪਣੇ ਆਪ ਨੂੰ ਰਿਵਾਈਜ਼ ਕਰਕੇ ਆਓ ਇਸ ਲਈ ਮੈਂ ਇਹ ਗੱਲ ਤੇ ਮੰਨਦਾ ਕਿ ਮੁੱਖ ਜ਼ਿੰਮੇਵਾਰੀ ਸਰਕਾਰ ਦੀ ਇਸ ਪਾਰਲੀਮੈਂਟ ਨੂੰ ਚਲਾਉਣ ਦੀ ਵਿਰੋਧੀ ਪਾਰਟੀਆਂ ਦੀ ਨਹੀਂ ਹੈ ਜੇ ਵਿਰੋਧੀ ਪਾਰਟੀਆਂ ਦੀ ਸੁਣੋਗੇ ਨਹੀਂ ਤੇ ਵਿਰੋਧੀ ਪਾਰਟੀਆਂ ਨੂੰ ਛੇ ਮਿਲੂਗੀ ਔਰ ਉਹਨਾਂ ਨੂੰ ਇਸ ਗੱਲ ਦਾ ਲਾਹਾ ਵੀ ਮਿਲੂਗਾ ਕਿ ਦੇਖੋ ਸਰਕਾਰ ਨੇ ਡਰਦੀ ਨੇ ਸਾਡੇ ਤੇ ਬਹਿਸ ਨਹੀਂ ਹੋਣ ਦਿੱਤੀ ਆ ਹੁਣ ਤੁਸੀਂ ਦੇਖ ਲਿਓ 16 ਤਰੀਕ ਨੂੰ ਫੈਸਲਾ ਨਹੀਂ ਕੋਈ ਬਹਿਸ ਹੋਣੀ ਹੈ ਇਹਨਾਂ ਗੱਲਾਂ ਦੇ ਉੱਤੇ ਪੈਗਾਸਸ ਦੇ ਉੱਤੇ ਹੋਊਗੀ ਜਸੂਸੀ ਕਾਂਡ ਤੇ ਹੋਊਗੀ ਐਨਵੀ ਰਮਨ ਆਪਣਾ ਕੋਈ ਨਾ ਕੋਈ ਦੇਣਗੇ ਕਮੈਂਟ ਪਰ ਰਮੰਨਾ ਜਿਹੜੇ ਹੈਗੇ ਸੀਜੇਆਈ ਇਸ ਲਈ ਇਹ ਸਮਝ ਲੈਣ ਮੇਰਾ ਫੀਲਿੰਗ ਇਹ ਆ ਤੁਸੀਂ ਮੈਨੂੰ ਕਰੈਕਟ ਕਰ ਦਿਓ ਪਾਰਟੀਆਂ ਦੇ ਨੁਮਾਇੰਦੇ ਬੈਠੇ ਆ ਜੋ ਇਹ ਰਵਾਇਤਾਂ ਪੈ ਗਈਆਂ ਜਿਸ ਨਿਮਾਣਾ ਤੇ ਅਸੀਂ ਇਹ ਸੈਸ਼ਨ ਪਹੁੰਚ ਗਏ ਭਾਵੇਂ ਸਾਡੀ ਪੰਜਾਬ ਦੀ ਅਸੈਂਬਲੀ ਹੋਵੇ ਤੇ ਭਾਵੇਂ ਪਾਰਲੀਮੈਂਟ ਹੋਵੇ ਇੱਥੋਂ ਹੁਣ ਤਾਂ ਚੁੱਕਣਾ ਤੇ ਦੁਬਾਰਾ ਉਹ ਜਿਹੜਾ ਪਾਰਲੀਮੈਂਟਰੀ ਕਲਚਰ ਹੁੰਦਾ ਸੁਣਨਾ ਔਰ ਸੁਣਾਉਣਾ ਔਰ ਡਿਬੇਟ ਕਰਨੀ ਉਹ ਖਤਮ ਹੋ ਚੁੱਕੀ ਹੈ ਟੈਸਮੈਸ ਹੋ ਗਿਆ ਕਿਸੇ ਚੀਜ਼ ਨੂੰ ਕੇਪੀ ਸਿੰਘ ਖਤਮ ਕਰਨਾ ਬਹੁਤ ਸੌਖਾ ਆ ਉਹਨੂੰ ਦੁਬਾਰਾ ਰਿਵਾਈਵ ਕਰਨਾ ਇੰਨਾ ਔਖਾ ਹੋਊਗਾ ਹੁਣ ਇਹ ਕੋਈ ਨਵਾਂ ਹੀ ਸਿਸਟਮ ਹੋਊਗਾ ਤੇ ਇੱਥੇ ਚੱਲੂਗਾ ਇਹ ਵੋਟਾਂ ਵਾਟਾਂ ਦਾ ਸਿਸਟਮ ਇਹਨਾਂ ਨੇ ਬਿਲਕੁਲ ਉਹਨੂੰ ਜਾਣੀ ਦਰਕਨਾਰ ਕਰ ਦਿੱਤਾ ਰਸਮਜੀਤ ਸਿੰਘ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਸੰਵਾਦ ਆ ਜਿਹੜਾ ਉਹ ਹੈਲਦੀ ਡੈਮੋਕ੍ਰੇਸੀ ਲਈ ਬਹੁਤ ਚੰਗਾ ਹੁੰਦਾ ਗੋਸ਼ਟੀਆਂ ਜਿਹੜੀ ਹੈਲਦੀ ਡੈਮੋਕ੍ਰੇਸੀ ਲਈ ਬਹੁਤ ਚੰਗੀਆਂ ਹੁੰਦੀਆਂ ਉਹ ਮੁੱਖ ਚੱਲਿਆ ਸੰਵਾਦ ਮੁੱਖ ਚੱਲਿਆ ਚੱਲਿਆ ਨਹੀਂ ਖਤਮ ਹੈ ਬਿਲਕੁਲ ਔਰ ਬਾਹਰ ਜਾ ਕੇ ਕੰਟੀਨ ਤੇ ਹੱਸਦੇ ਹੋਣਗੇ ਬਿਲਕੁਲ ਇਹ ਵਿਰੋਧੀ ਵੀ ਤੇ ਰੂਲਿੰਗ ਵੀ ਕਿ ਦੇਖੋ ਅਸੀਂ ਆਪਣਾ ਕੰਮ ਕਰੀ ਜਾਂਦੇ ਹਾਂ ਰੂਲਿੰਗ ਪਾਰਟੀ ਜੇ ਬਹਿਸ ਨਹੀਂ ਹੋਈ ਜੇ ਪੈਗਾਸਸ ਤੇ ਬਹਿਸ ਨਹੀਂ ਹੋਈ ਕਿਸਾਨਾਂ ਦੇ ਮੁੱਦਿਆਂ ਤੇ ਨਹੀਂ ਹੋਈ ਮਹਿੰਗਾਈ ਤੇ ਪੈਟਰੋਲ ਤੇ ਡੀਜ਼ਲ ਤੇ ਨਹੀਂ ਹੋਈ ਨੁਕਸਾਨ ਕਿਹਦਾ ਆ ਦੇਸ਼ ਦਾ ਨੁਕਸਾਨ ਆ ਇਹ ਸਾਰੀ ਰੂਲ ਇਹਨਾਂ ਨੂੰ ਕਿਸੇ ਨੂੰ ਕੋਈ ਪ੍ਰਸਮਜੀਤ ਸਿੰਘ ਫਿਰ ਤੁਸੀਂ ਇਹ ਨਾ ਕਹੋ ਕਿ ਦੋਨੋਂ ਹਾਰ ਗਈਆਂ ਮੈਂ ਤਾਂ ਕਹੂੰ ਫਿਰ ਸਾਰੀਆਂ ਧਿਰਾਂ ਜਿੱਤ ਗਈਆਂ ਕਿਸਾਨ ਹਾਰ ਗਏ ਦੇਸ਼ ਦੀ ਜਨਤਾ ਹਾਰ ਗਈ ਮੈਂ ਇਹੀ ਗੱਲ ਕਹਿ ਰਿਹਾ ਜੀ ਹੋ ਸਕਦਾ ਮੇਰੇ ਮੂੰਹੋਂ ਕੋਈ ਗਲਤ ਇੰਪ੍ਰੈਸ਼ਨ ਨਿਕਲ ਗਿਆ ਹੋਏ ਜਿਹੜੀ ਸਰਕਾਰ ਆ ਸਾਡੇ ਰੂਲਿੰਗ ਇਲੈਕਟਡ ਬੰਦੇ ਆ ਆਪੋਜੀਸ਼ਨ ਤੇ ਰੂਲਿੰਗ ਉਹ ਸਾਰੇ ਜਿੱਤੇ ਆ ਕੋਈ ਜ਼ਿਆਦਾ ਕੋਈ ਘੱਟ ਹੈ ਸਮਝ ਲਓ ਤੁਸੀਂ ਪਰ ਇਹ ਦੇਸ਼ ਦੀ ਜਨਤਾ ਲਈ ਬਹੁਤ ਵੱਡਾ ਨੁਕਸਾਨ ਆ ਔਰ ਦੇਸ਼ ਦੀ ਜਨਤਾ ਹਾਰੀ ਆ ਇਹਦੇ ਵਿੱਚ ਠੀਕ ਹੈ ਚੰਨੀ ਸਾਹਿਬ ਇਹ ਡੈਮੋਕ੍ਰੇਸੀ ਦੇ ਲਈ ਬਲੈਕ ਚੈਪਟਰ ਸ਼ੁਰੂ ਹੋ ਚੁੱਕੀ ਹੈ ਪ੍ਰਸਮਜੀਤ ਸਿੰਘ ਤਾਂ ਕਹਿੰਦੇ ਸੰਵਾਦ ਮੁੱਕ ਗਿਆ ਮੈਂ ਹਜੇ ਵੀ ਉਮੀਦ ਕਰ ਰਿਹਾ ਕਿ ਸੰਵਾਦ ਹੋਊਗਾ 22 ਜਨਵਰੀ ਤੋਂ ਬਾਅਦ ਤੁਸੀਂ ਕਿਸਾਨਾਂ ਨਾਲ ਗੱਲ ਨਹੀਂ ਕੀਤੀ ਇਸ ਤੋਂ ਬਾਅਦ ਮਾਨਸੂਨ ਇਜਲਾਸ ਹੁੰਦਾ ਉੱਥੇ ਤੁਸੀਂ ਕਿਸਾਨਾਂ ਦੀ ਗੱਲ ਨਹੀਂ ਕਰਦੇ ਪਏ ਚੰਨੀ ਸਾਹਿਬ ਜੋ ਪ੍ਰਸਮਜੀਤ ਸਿੰਘ ਇਲਜ਼ਾਮ ਲਾ ਰਹੇ ਆ ਬਹੁਤ ਵੱਡੇ ਇਲਜ਼ਾਮ ਲਾ ਰਹੇ ਆ ਕਿ ਤੁਸੀਂ ਸਾਰੇ ਮਿਲ ਕੇ ਮੈਚ ਖੇਡਦੇ ਪਏ ਹੋ ਦੇਸ਼ ਦੀ ਜਨਤਾ ਦਾ ਮਜ਼ਾਕ ਉਡਾ ਰਹੇ ਹੋ ਚੰਨੀ ਸਾਹਿਬ ਦੇਖੋ ਕੇਪੀ ਜੀ ਮੈਂ ਅਰਜ਼ ਕਰਨੀ ਚਾਹੂੰਗਾ ਕਿ ਦੇਖੋ ਜੇ ਮੰਨ ਲਓ ਫਾਰ ਦੀ ਸੇਕ ਆਫ ਸਪੋਜੀਸ਼ਨ ਕਿ ਜੀ ਜੇ ਰੂਲਿੰਗ ਜਿਹੜੀ ਪਾਰਟੀ ਆ ਉਹ ਬਹਿਸ ਨਹੀਂ ਕਰਦਾ ਸਨ ਤੇ ਫਿਰ ਜਿਹੜੀ ਆਪੋਜੀਸ਼ਨ ਆ ਸਾਡੀ ਉਹ ਵਾਈ ਡਿਡ ਦੇ ਪਲੇ ਇਨ ਦੇਅਰ ਹੈਂਡ ਵਾਈ ਡਿਡ ਦੇ ਪਲੇ ਦੇਅਰ ਗੇਮ ਆਪੋਜੀਸ਼ਨ ਨੂੰ ਤਾਂ ਬਿਲਕੁਲ ਹੀ ਜਿਹੜਾ ਹੈਗਾ ਆਰਾਮ ਨਾਲ ਗੱਲ ਕਰਨੀ ਚਾਹੀਦੀ ਸੀ ਆਰਾਮ ਰੱਖਣਾ ਚਾਹੀਦਾ ਸੀ ਇਹ ਜਿਹੜਾ ਕਲਚਰ ਹੁਣ ਦਿਖਾਇਆ ਗਿਆ ਪਿਛਲੇ ਸੈਸ਼ਨ ਦੇ ਵਿੱਚ ਵੀ ਜਦੋਂ ਉਦੋਂ ਵੀ ਰਾਜ ਸਭਾ ਦੇ ਵਿੱਚ ਬਹੁਤ ਗੜਬੜ ਹੋਈ ਔਰ ਹੁਣ ਵੀ ਇਹ ਤਾਂ ਬਿਹਾਰ ਵਰਗੇ ਅਸੈਂਬਲੀਆਂ ਦਾ ਸੀਗਾ ਨੋਨ ਤੇ ਉੱਥੇ ਵੀ ਮਾਈਕ ਚੱਲ ਗਏ ਮਾਈਕ ਪੱਟ ਤੇ ਲੋਕਾਂ ਨੇ ਪਰ ਜਿਹੜੀ ਪਾਰਲੀਮੈਂਟ ਹੈਗੀ ਹੈ ਉੱਥੇ ਇਹਦੀ ਹਿਸਟਰੀ ਆਫ ਪਾਰਲੀਮੈਂਟ ਇਹੋ ਜਿਹਾ ਕੁਛ ਨਹੀਂ ਹੋਇਆ ਜਿਹੋ ਜਿਹਾ ਦੋ ਸੈਸ਼ਨਾਂ ਦੇ ਵਿੱਚ ਹੋਇਆ ਇਹ ਤਾਂ ਬਹੁਤ ਵੱਡੀ ਫਰਸਟ੍ਰੇਸ਼ਨ ਦਾ ਸ਼ਿਕਾਰ ਹੋਏ ਨੇ ਗੁੱਸਾ ਲੋਕਾਂ ਤੇ ਹੈ ਇਹਨਾਂ ਨੂੰ ਜਿਹਨਾਂ ਨੇ ਵੋਟਾਂ ਨਹੀਂ ਪਾਈਆਂ ਕੱਢਦੇ ਸਰਕਾਰ ਤੇ ਨੇ ਚਰਚਾ ਕਰਨੀ ਹੈ ਤੇ ਚਰਚਾ ਮਹਿੰਗਾਈ ਤੁਸੀਂ ਘਟਾ ਦੋ ਸਰ ਲੋਕੀ ਤਰ੍ਹਾਂ ਤਰ੍ਹਾਂ ਕਰਦੇ ਪਏ ਆ ਤੁਸੀਂ ਤੇ ਲੋਕਾਂ ਦੀ ਗੱਲ ਹੀ ਨਹੀਂ ਕਰਦੇ ਪਏ ਚੰਨੀ ਸਾਹਿਬ ਦੇਖੋ ਜਿਹੜੀ ਜਿੱਥੋਂ ਤੱਕ ਸਾਰੀ ਗੱਲ ਹੋ ਰਹੀ ਹੈ ਹੁਣ 80 ਕਰੋੜ ਨੂੰ ਰਾਸ਼ਨ ਮੁਫ਼ਤ ਦਿੱਤਾ ਗਿਆ ਨਵੰਬਰ ਤੱਕ ਉੱਥੇ ਮੇਅਰਸ ਨੇ ਉਜਵਲਾ ਜਿਹੜੀ ਸਕੀਮ ਹੈ ਜਾਂ ਕਿਸਾਨ ਨਿਧੀ ਹੈ ਸਨਮਾਨ ਨਿਧੀ ਸਕੀਮ ਪਤਾ ਨਹੀਂ ਕਿੰਨੀਆਂ ਹੈਗੀਆਂ ਨੇ ਆਪਾਂ ਉਹਦੇ 'ਚ ਜਾਵਾਂਗੇ ਪਰ ਗੱਲ ਇਹ ਹੈਗੀ ਹੈ ਕਿ ਆਪੋਜੀਸ਼ਨ ਨੂੰ ਆਪਣਾ ਰੋਲ ਨਿਭਾਉਣ ਦੀ ਲੋੜ ਹੈ ਔਰ ਬੜੀ
जिहड़ी लोकां ने चुन के भेजी आ उन्नी की हैगी आ इहदे च कोई रौला नहीं पर जिहड़ी आपोजिशन हैगी आ जे सियाणी गल इक बंदा भी करे अकाली दल ने पाए कांग्रेस भी गल कर दी रही है सर तुसीं किसे दी दा मनदे चन्नी साहब नहीं नहीं ना सुनने वाली कोई गल नहीं हैगी मैं तो एक गलो हैरान है कि जेडे टेबल से प्रताप बाजवा वर्गा बंदा चढ़ गया टेबल क्यों नहीं दुखया इन्हें जोश दे विच आ गए उन्होंने इन्नी बहुत मंद पागी गल राणा चहल प्रताप सिंह बाजवा का नाम ही बार बार उपर आ रहा मेरी गल सुनो जी जिहड़ी इहदे च मैं चन्नी साहब की गल का जवाब देना चाहना पहला तो जिहड़ा इन्होंने आख्या फ्रस्ट्रेशन कोई फ्रस्ट्रेशन नहीं हैगी दरअसल दूजिया विरोधी पार्टियां नू ए समझ चुके आ किसानां दा दर्द की है की नहीं है वह समझ दिया कल भी प्रताप जी की गल मैं उदों विचे कट्टी गई सी उन्होंने उदों भी यही मुद्दा आख्या सी कि इस वक्त काका सब तो वड्डा साडे लई मुद्दा किसानी का सी उहदे ते जदों सानू बहस नहीं करन दित्ती गई हरेक थां ते सानू रोकदे आ करदे आ जिहड़ी असीं किसानां दी आवाज़ अंदर चुकना चाहुंदे आ इस वक्त जिहड़ी ओपोजिशन आ कट्ठी आ चाहे सुखबीर सिंह बादल होरां ने कोई पहला बयान दिते जां होर दिते पर अज एक मंच ते किसानां दे तिन्ने बिल रद्द कराउण दी गल आ जदों उहनां दी सुनवाई नहीं होगी की करनगे तुसीं मैनूं दसो किसानां दी जदों सड़कां ते सुनवाई नहीं होई फिर ही किसानां ने जंतर मंतर ते कूच कीता फिर उदू बाद दे विच इहनां ने गल्लां करन लग गए जी लाल किले वालीआं घटनावां फिर ही वापरियां ना घटनावां तो उदों वापरदियां जदों उहनां दे पिछे कोई कारण रह जांदे आ जे कल सारा कुछ एडा होया दैट्स नॉट अ फ्रस्ट्रेशन सिर्फ हक्कां दी गल आ जो लोकां दी गल्लां कर रहे आ ठीक ठीक तारनी साहब तुसीं अज स्टैंड क्यों नहीं साफ करदे पे किहड़ियां धिरां नाल तुसीं खड़े हो तुसीं दिखना भी चाह रहे हो खड़े हो ते नहीं भी दिखना चाह रहे भी खड़े हैं धारनी साहब तुसीं फसे क्यों पे हो फैडरलिज्म दा मुद्दा बहुत वड्डा है तुसीं क्यों नहीं चकदे पे रीजनल फोर्स हो तुसीं कि भुल गए तुसीं फैडरलिज्म नूं देखो गल ये है कि जदों दी हिंदुस्तान दे विच सरकार बीजेपी दी आई हैगी है इन्हां ने फैडरल सिस्टम नूं तां तबाही दे किनारे दे उत्ते लिया के खड़ा करता अफगानिया लई तां असीं सहमत सी पर जिहड़ा मुसलमानां नूं छड्डण वाली गल हैगी आ उसदे खिलाफ भी सी नहीं धारा 370 ते की बोले तुसीं धारा 370 दे हक ते वोट पाई है तुसीं ओ फेडरल दा मुद्दा नहीं सी तुहाडे लई देखो धारा 370 ते अलग गल कर लियो क्यों क्यों अलग कर लिए सर धारी साहब क्यों अलग कर लिए सर देखो केपी जी मैनूं इक गल दसो कि भारत दा जिहड़ा कानून हैगा उस दे मुताबिक की जिहड़ा हैगा जेएनके दा रूल एंड रेगुलेशन ਚੱਲ ਰਿਹਾ ਸੀ ਉਹਦੇ ਚ ਸੋਧਾਂ ਜ਼ਰੂਰ ਹੋਣੀਆਂ ਚਾਹੀਦੀਆਂ ਸੀ ਮੈਂ ਵੀ ਇਹ ਸਮਝਦਾ ਕਿ ਉਹਨਾਂ ਦਾ ਜਿਹੜਾ ਹੈਗਾ ਵਿਧਾਨ ਸਭਾ ਦਾ ਸੈਸ਼ਨ 6 ਸਾਲ ਦਾ ਬਾਕੀਆਂ ਦਾ ਜਿਹੜਾ ਹੈਗਾ 5 ਸਾਲ ਦਾ ਇਹ ਕੁਛ ਸੋਧਾਂ ਹੋਣੀਆਂ ਚਾਹੀਦੀਆਂ ਸੀ ਪਰ ਇਹ ਨਹੀਂ ਹੈਗਾ ਕਿ ਤੁਸੀਂ ਇੱਕ ਚੀਜ਼ ਨੂੰ ਤਹਿਸ ਨਹਿਸ ਕਰਕੇ ਰੱਖ ਦਿਓ ਔਰ ਦੂਜੀ ਗੱਲ ਦੇਖੋ ਮੇਰੀ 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 ਗੱਲ ਕੰਪਲੀਟ ਹੋਣ ਦਿਓ ਬੋਲੋ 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 ਹੁਣ ਰਹਿ ਗਈ ਆਪੋਜੀਸ਼ਨ ਵਾਲੀ ਗੱਲ ਦੇਖੋ ਹਰ ਆਪੋਜੀਸ਼ਨ ਨੇ ਚਾਹੇ ਕਿਸੇ ਦਾ ਇੱਕ ਬੰਦਾ ਚਾਹੇ ਕਿਸੇ ਦੇ 5 ਬੰਦੇ ਆ ਹਰ ਬੰਦੇ ਨੇ ਜਿਹੜਾ ਹੈਗਾ ਕਾਂਗਰਸ ਨੇ ਬੀਜੇਪੀ ਅਕਾਲੀ ਦਲ ਨੇ ਬਾਕੀ ਪਾਰਟੀਆਂ ਨੇ ਹਰੇਕ ਨੇ ਆਪਣਾ ਆਪਣਾ ਰੋਲ ਨਿਭਾਉਣ ਦੀ ਕੋਸ਼ਿਸ਼ ਕੀਤੀ ਪਰ ਇਸ ਦੇ ਵਿੱਚ ਜਿਹੜੀ ਗੱਲ ਕਰਦੇ ਆ ਆਪਾਂ ਅੱਜ ਕਿਸਾਨਾਂ ਦੀ ਇਕੱਲੀ ਗੱਲ ਕਰਦੇ ਹੈਗੇ ਜਾਂ ਪੈਗਾਸਸ ਦੀ ਗੱਲ ਕਰਦੇ ਪਰ ਉਹਦੇ ਵਿੱਚ ਕਿਤੇ ਨਾ ਕਿਤੇ ਪੈਟਰੋਲ ਡੀਜ਼ਲ ਤੇ ਮਹਿੰਗਾਈ ਦੇ ਮੁੱਦੇ ਬਿਲਕੁਲ ਇਹ ਲੁਕੇ ਰਹਿ ਗਏ ਔਰ ਮੈਂ ਹੁਣ ਚੰਨੀ ਸਾਹਿਬ ਨੂੰ ਪੁੱਛਦਾ ਕਿ ਚਲੋ ਆਪੋਜੀਸ਼ਨ ਨੇ ਨਹੀਂ ਉਠਾਇਆ ਕੀ ਇਹਨਾਂ ਨੇ ਉਠਾਇਆ
असर पवेगा देश की जनता से सारे असर पवेगा एसेंशियल कमोडिटी एक्ट है जिहड़ा वो सानू यही सब कुछ दसदा पिया उसकी असीं गल नहीं करदे गे असीं सिर्फ इसनूं किसानां तक सीमित करके देखते हैं जे पेट्रोल डीजल महंगा हुंदा ते कल्ला किसानां तक सीमित नहीं आ तुहाडे सारे असर पै रहा है यह सारे मुद्दे तुहाडे है ये सारा पैसा तुहाडा जिंदे नाल पार्लीमेंट चलती है करोड़ों अरबों रुपए लगते हैं उस खजाने का हिसाब कौन देगा बहुत सारे सवाल है समा जिहड़ा वो बहुत वड्डा खजाना हुंदा जो समा एक बार हथों लंघ जाता वापस नहीं आता गा समा सीमित हुंदा इंतजार करता है तुसी कदों मुद्दे चुकोगे प्रेस मनजीत सिंह ने एक बड़ी महत्वपूर्ण गल कही है इसनूं किसी टेबल ते प्रूफ नहीं किया जा सकता गा पर यह कहिंदे आ कि सारियां धिरां ने इस पूरे इजलास नूं तहस नहस किया वापस आ रहे बड़ा सवाल यह पूछ रहे देश की वजारत अते विरोधी धिरां ने राजनीति नूं किहड़े राह ते खड़ा किया तारी साहब तुहाडे तों आगाज़ करूँगा इस आखिरी हिस्से दा मैं जो प्रोफेसर मनजीत सिंह कह रहे हैं सारिया धिरां ने रल के इस इजलास नूं मुका दिता लोगों के मुद्दे पिछे छड़ दिते ते कंटीन ते खड़ के सारे हसते होणगे कि चंगा होया इजलास मुकिया किसी की गल नहीं हुई बस असी रौला पाया तो इजलास खत्म हो गया तारनी साहब देखो गल ये हैगी है जी बिलकुल प्रोफेसर साहब की गल किसी हद तक सही हैगी है कि किसी पिछे बहुत सारे कारण कह सकते हैं देखो एक किसान वालों विप जारी करना उस विप के मुताबिक सारिया जर है सी जेड़े जेड़े भी मतलब इस किसान मसले के उ संबंध रखते है या सहमति रखते है उन्हां सारिआं नूं जो विप जारी किया गया उहदे मुताबक बिलकुल सही गल हैगी है उस गल दे विच विप तुहाडी पार्टी दे लीडरां ने मन्निआ तारी साहब तुहाडी पार्टी दे लीडरां ने विप बिलकुल मन्निआ बिलकुल मन्निआ बिलकुल मन्निआ इसे करके इन्ने दिन जिन्ने दिन इजलास चलिआ और हमेशा काम रोकू मता जिहड़ा हैगा पेश किया गया और सारे अपने वालों जिहड़ा हैगा एक मैसेज देने की कोशिश की थी कि यह जो कुछ हो रहा है ये लोगों के हित दे विच नहीं किसानों के हित दे विच नहीं पर प्रोफेसर साहब की गल बिल्कुल सही हैगी है कि इस दे विच महंगाई पेट्रोल और सारे मुद्दे जिहड़े हैगे कितने ना कितने लुके रह गए और बीजेपी अपनी चाल दे विच कामयाब तारनी साहब सुखबीर सिंह बादल ने प्रताप सिंह बाजवा ने किसानों का विप मन्निआ बिल्कुल जी इसे करके जिहड़ा है सारे ने जिहड़ा है विरोध कीता ठीक ठीक है राणा बलजीत सिंह चहल सारे इसे पूरे खेड दे विच सारे इकट्ठे सीगे प्रोफेसर मनजीत सिंह कह रहे मेरी गल नहीं समझे जी ये खेड फिर उत्थे गल आ जांदी है प्रोफेसर साहब दी मैनूं समझ नहीं आई गल खेड दे विच सारे जणे इकट्ठे जी जदों इस वक्त मुद्दे ही दो हैगे आ उहनां दोनां मुद्दयां दे विच सब तों वड्डा तिन बिल्लां नूं लै के हैगा आवाज बुलंद कर रहे सारे जो किसी बोलने का मौका ही नहीं दोगे फिर वह बंदा करू की मैं दसो पहला भी सैशन पिछला सैशन बड़े छो घट दिन का बुलाया कोविड का करके हूँ जाके फिर ऐदा के बोलने के हक नहीं दिते गए भी यार कोई आपकी गल धर सके कोई डिस्कशन कर सके ये फर्ज तो सरकार का बनता ना मौजूदा सरकार का कि भाई आओ आके डिस्कशन करिए उस गलते तो आते नहीं हो चनी साहब चनी साहब तुसी की जवाब दोगे लोगों को मैनू एक चीज़ समझा दो सर देश तो माफ़ी किनू मंगनी चाहिए है तुसी आप फैसला कर लो सर एबी जी मैं गल करना चाहना है कि देखो मैं कहांगा कि जिहड़े शायद अपोजिशन नालों किसान सियाणे ने और उन्होंने विप जारी करके मसा बड़ी मुश्किल नाल 70-80% अपोजिशन इकट्ठी की उन्होंने विप ने काम किया फिर वो इन्ने सियाने रहे कि उन्होंने जंतर मंत्र से जाके आपकी संसद भी लाई ता कि एक पबलिक ओपीनियन बने जिस तरह का भी हो गए और चले और अपोजिशन ने की किया टेबल से चढ़ के रूल बुका चला के मार लिया मैंबर पार्लीमेंट ने उन्होंने किरदार देखो की है चनी साहब चनी साहब तुम बिल्कुल ठीक किया अपोजिशन ने बहुत गलत रोल प्ले किया अपोजिशन किसान करके एकजुट हुई वो विप ने काम किया
चनी साहब इन्होंने सब कुछ गलत किया, सही कर लो सर, तुम्हें एक राह दसदा चनी साहब, मनना ना मनना तुहाडी मर्जी है सर। अपोजिशन ने इजलास नहीं चलन दिता, उत्थे किसानां दी गल नहीं सुनी गई, तुसीं चाहुंदे सी किसानां दी गल होवे चनी साहब, 22 जनवरी तो तुसीं किसानां नाल गल नहीं कीती सर, इजलास खत्म हो गया, हुण गल कर लो किसानां नूं, अज ही चिट्ठी भेजो किसानां नूं, बुलाओ कि असीं तुहाडे नाल गल करदे हां, इह विरोधी तेरा गल नहीं करन दिंदियां, चनी साहब करो। केपी जी मैं गल एक होर करनी चाहता ये नाल मैं थोड़ी गल से भी आऊंगा, गल हैगी है कि पहला तो जिहड़े ऑनरेबल चीफ मिनिस्टर ते पंजाब दी सरकार अलोंग विद अदर जिहड़ियां एग्री बेस स्टेट्स हैगियां ने मेनली लाइक पंजाब महाराष्ट्र जिन्नियां स्टेट्स ने उन्हां दीआं मीटिंगां तों बाद ये ऑर्डीनेंस का ड्राफ्ट बनिया सी। उस तों बाद श्रोमणी अकाली दल ने भी हाँ हामी भरी, फिर इन्होंने कहा कि जी चनी साहब इन्हों का रोल मैं कह रहा खतरनाक है, इन्होंने रोल जो प्ले किया सर बीजेपी हूँ जो रोल प्ले करना चाहिए बीजेपी उस रोल में क्यों नहीं आ रहे चनी साहब, ये तो रोल प्ले करता मैं उस गल पे आ रहा, वो गल ये हैगी है कि सरकार वालों ऑफर ये हैगी है, पहली गल तो ऑनरेबल सुप्रीम कोर्ट ने विदहोल्ड किए ने लॉ, फिर सरकार कहती है असं डेढ़ दो साल होल्ड ऑन कर लें, तुम सानू आके अपनी गल दसो की गलबात हैगी है, वो हुण जदों जिहड़े मैं भी किसानी दे विच है, किसानी कीती है, मैनू दर्द है इन्हां दा, पर गल हैगी है कि जदों कहिंदे आ जी रद्द करो हां जां ना जीवांगे जां मरांगे, मतलब ये कोई अच्छा माहौल बनाउण वाली गल नहीं हैगी। और वो अजे देखो फिर उन्होंने ये कहा है कि आपां जिहड़ी कमेटी बनूगी सारी सांझी बनूगी वो जिहड़ा ड्राफ्ट करेगी वो ही डिस्कस होएगा दोबारा पार्लीमेंट दे विच, और ओहदीआं सूत्रां दे मुताबिक नवें कानून बनणगे, कानून दा लागू होएगा। ठीक है प्रसन्न मनजीत सिंह, ये लोकतंत्र लिए खतरनाक है या चंगी गल है? सारी अपोजिशन है जी सत्ता धिर के विरोध च खड़ी है, किसान है वो आपकी संसद ला के बैठे रहे वो विरोध च खड़े है, पर सत्ता धिर कह रही है कि असी आपकी जगह सही है सर, ये लोकतंत्र लिए चंगी गल है प्रसन्न मनजीत सिंह कि सत्ता धिर रड़ी हुई है ना 22 जनवरी तो बाद गलबात किसानों नाल, ना मानसून इजलास के विरोधी धिर की गल, ना मुद्दों की गल, प्रसन्न मनजीत सिंह चन्नी साहब ਨੂੰ ਪੁੱਛਣ ਵਾਲੀ ਗੱਲ ਮੈਨੂੰ ਤੇ ਇਹੋ ਬਣਦੀ ਹੈ ਵੀ ਕਿੱਥੇ ਲਿਖਿਆ ਕਿ ਤੁਸੀਂ ਸੈਸ਼ਨ ਜਿਹੜਾ 10 ਦਿਨਾਂ 'ਚ ਖਤਮ ਕਰਨਾ ਜਾਂ 20 ਦਿਨਾਂ 'ਚ ਖਤਮ ਕਰਨਾ ਜਾਂ 3 ਮਹੀਨਿਆਂ 'ਚ ਖਤਮ ਕਰਨਾ, ਤੁਹਾਨੂੰ ਕੋਈ ਇਹ ਤਾਂ ਨਹੀਂ ਕਹਿੰਦਾ ਕਿ ਤੁਸੀਂ ਸੈਸ਼ਨ 2 ਮਹੀਨੇ ਨਹੀਂ ਰੱਖ ਸਕਦੇ, 2 ਮਹੀਨੇ ਰੱਖ ਲੈਂਦੇ ਤੁਸੀਂ, ਆਪਣਾ ਪਹਿਲੇ 10 ਦਿਨ ਵਿਰੋਧੀ ਪਾਰਟੀਆਂ ਦੇ ਜਿਹੜੇ ਏਜੰਡੇ ਸੀ 10 ਦਿਨ ਡਿਸਕਸ ਕਰਦੇ, ਉਦੋਂ ਬਾਅਦ ਤੁਸੀਂ 50 ਦਿਨ ਜਿਹੜੇ ਵੀ ਆਪਣੇ ਕਰਨੇ ਸੀ ਜਿੰਨੇ ਮਰਜ਼ੀ ਕਰਦੇ, ਤਨਖਾਹ ਤਾਂ ਤੁਸੀਂ ਸਾਰੇ ਸਾਲ ਦੀ ਲੈਂਦੇ ਐਮ ਪੀ, ਸਾਰੀਆਂ ਸਹੂਲਤਾਂ ਮਾਣਦੇ ਆ, ਕਿਤੇ ਕੋਈ ਦਿੱਕਤ ਕੀ ਸੀਗੀ ਡਿਸਕਸ ਕਰਨ ਦੀ? ਇਹਦਾ ਮਤਲਬ ਇਹ ਸੀ, ਨਾ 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 ਨਾ, ਇਹਦਾ ਮਤਲਬ ਇਹ ਸੀ ਕਿ ਬੇਈਮਾਨੀ ਸੀ ਕਿ ਨਾ ਅਸੀਂ ਉਹਨਾਂ ਨੂੰ ਉਹਨਾਂ ਦੀ ਗੱਲ ਸੁਣਨੀ ਆ, ਨਾ ਅਸੀਂ ਆਪ ਕੁਝ ਕਰਨਾ, ਤੇ ਇੰਜੀ ਬਿਨਾਂ ਕੁਝ ਕੀਤਿਆਂ ਬਿਨਾਂ ਮੁੱਦੇ ਦੇ ਕੋਲ ਡਿਸਕਸ ਕੀਤਿਆਂ ਸਾਰੇ ਸ਼ਾਂਤਮਈ ਢੰਗ ਨਾਲ ਆਪੋ ਆਪਣੀ ਥੱਲੜੀ ਬਚਾ ਕੇ ਚਲੇ ਜਾਓ, ਸਾਰਿਆਂ ਦੀ ਜਿੱਤ ਹੋ ਗਈ ਐਮ ਪੀਆਂ ਦੀ ਤੇ ਜਨਤਾ ਇਹਦੇ ਚ ਹਾਰੀ। ਮੈਂ ਇੱਕੋ ਗੱਲ ਲਾਸਟ ਕੇ ਪੀ ਸਿੰਘ ਕਹਿਣੀ ਚਾਹੁੰਦਾ, ਪੰਜਾਬ ਅੰਦਰ ਹਰਿਆਣੇ ਅੰਦਰ ਤੇ ਪੱਛਮੀ ਯੂਪੀ ਚ ਕਿਸਾਨਾਂ ਨੇ ਤੇ ਜਨਤਾ ਨੇ ਰਾਜਨੀਤਿਕ ਪਾਰਟੀਆਂ ਤੋਂ ਸੱਤਾ ਖੋ ਕੇ ਆਪਣੇ ਹੱਥ ਚ ਕਰ ਲਈ ਆ, ਇਹ ਸਾਰਿਆਂ ਨੂੰ ਪਤਾ, ਇਸੇ ਕਰਕੇ ਉੱਥੇ ਸਾਰੇ ਪਲੈ ਕਾਰਡ ਲੈ ਕੇ ਖੜਦੇ ਆ, ਪਹਿਲਾਂ ਕਿਉਂ ਨਹੀਂ ਸੀ ਖਲੋ ਜਾਂਦੇ ਇਹਨਾਂ ਕਿਸਾਨਾਂ ਦੇ ਜਾਂ ਲੋਕਾਂ ਦੇ ਹੱਕ ਚ? ਕਦੀ ਦੇਖਿਆ ਕਿ ਪੋਲੀਟੀਕਲ ਪਾਰਟੀਆਂ ਆਪਣੇ ਲਈ ਤੇ ਲੋਕਾਂ ਕੋਲ ਮਜ਼ਾਰੇ ਕਰਵਾਉਂਦੀਆਂ, ਜਾਣੀ ਲੋਕਾਂ ਲਈ ਆਪ ਮਜ਼ਾਰੇ ਕਰਨੇ? ਪਹਿਲੀ ਵਾਰੀ ਦੇਖਿਆ, ਉਹ ਤਾਂ ਹੀ ਹੋ ਰਿਹਾ ਕਿ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਗਏ ਕਿ ਗਏ, ਮੋਦੀ ਜੀ ਮੋਦੀ ਦੀ ਪਾਰਟੀ ਤੇ ਹੋਰ ਵੀ ਸਰਕਾਰਾਂ ਇਹ ਸੋਚ ਲੈਣ ਜਿਹੜੀਆਂ ਵੀ ਸੂਬਿਆਂ 'ਚ ਹੈਗੀਆਂ ਕਿ ਲੋਕ ਬਹੁਤ ਦੁਖੀ ਹੈ, ਸੱਤਾ ਉਹਨਾਂ ਦੇ ਹੱਥ 'ਚ ਖਿਸਕ ਜਾਣੀ ਹੈ, ਦੇਸ਼ ਦੇ ਅੰਦਰ ਇੱਕ ਵੱਡੀ ਅਫਰਾ ਤਫਰੀ ਹੋਣ ਵਾਲੀ ਹੈ, ਇਹ ਇੰਜ ਨਹੀਂ ਚੱਲਣਾ, ਬਹੁਤ ਬੇਰੁਜ਼ਗਾਰੀ, ਬਹੁਤ ਮਹਿੰਗਾਈ, ਬਹੁਤ ਅਸੰਤੋਸ਼ ਹੈਗਾ ਜੋ ਕਿਸਾਨ ਅੱਜ ਕਰ ਰਿਹਾ, ਇਕੱਲਾ ਬੱਚਾ ਬੱਚਾ ਦੇਸ਼ ਦਾ ਕਰੂਗਾ, ਇਹ ਪਾਰਲੀਮੈਂਟ ਫਿਰ ਉੱਥੇ ਬੈਠੇ ਘੰਟੀਆਂ ਵਜਾਈ ਜਾਇਓ, ਕਿਸੇ ਨੇ ਨਹੀਂ ਆਉਣਾ, ਇਹ ਹਾਲਤ ਦੇਸ਼ ਦੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਚੁਣੇ ਹੋਏ ਨੁਮਾਇੰਦਿਆਂ ਨੂੰ ਕਿ ਆਪਣੇ ਹਿੱਤ ਵਿੱਚ ਤੇ ਦੇਸ਼ ਦੇ ਹਿੱਤ ਵਿੱਚ ਕਿਤੇ ਨਾ ਕਿਤੇ ਤੁਸੀਂ ਕਾਨੂੰਨ ਦੇ ਮੁਤਾਬਕ ਚੱਲਣਾ ਸ਼ੁਰੂ ਕਰ ਦਿਓ, ਇਸੇ ਸਾਰਿਆਂ ਦਾ ਭਲਾ। ਚਲੋ ਬਹੁਤ ਧੰਨਵਾਦ ਪ੍ਰੋਫੈਸਰ ਮਨਜੀਤ ਸਿੰਘ, ਰਾਣਾ ਚਹਿਲ ਤੁਹਾਡਾ ਬਹੁਤ ਧੰਨਵਾਦ, ਅਮਰ ਸਿੰਘ ਧਾਰਨੀ ਤੁਹਾਡਾ ਬਹੁਤ ਧੰਨਵਾਦ ਅਤੇ ਸਰਵਨ ਸਿੰਘ ਚੰਨੀ ਤੁਹਾਡਾ ਬਹੁਤ ਧੰਨਵਾਦ। ਪਾਰਲੀਮੈਂਟ ਦੇ ਵਿੱਚ ਬਿੱਲ ਤਾਂ ਪਾਸ ਹੋਏ ਪਰ ਉੱਥੇ ਉਸ ਪੱਧਰ ਦੀ ਬਹਿਸ ਜਾਂ ਉਸ ਪੱਧਰ ਦੀ ਚਰਚਾ ਨਹੀਂ ਹੋਈ ਜਿਹੜੇ ਮੁੱਦੇ ਚਰਚਾ ਮੰਗਦੇ ਸੀਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਸਵਾਲ ਜਿਹੜੇ ਉਹ ਚੁੱਕੇ ਜਾਣ, ਇਹਨਾਂ ਅੱਗੇ ਰੱਖੇ ਜਾਣ, ਹੋ ਸਕਦਾ ਕਿ ਇਹ ਲੋਕ ਸੁਣਨ, ਪਰ ਅੱਜ ਜਿਸ ਤਰੀਕੇ ਨਾਲ ਹਾਲਾਤ ਨੇ ਰਾਜਨੀਤੀ ਦੇ
उसने देश को किहड़े राह ते खड़ा कर दिता। असीं सवाल यह किया किहड़े राह ते राजनीति, पर हुण अगला सवाल यह आ गया कि देश किहड़े राह ते खड़ा। प्रोफेसर मनजीत सिंह उसनों डिस्क्राइब कर रहे सीगे, यह प्रोफेसर मनजीत सिंह किहड़े तत्थां दे आधार ते गल कर रहे हैं, प्रोफेसर मनजीत सिंह ते इन्हां आर्गूमेंट्स विच किन्ना दम हैगा, फैसला तुसीं कर लियो, क्योंकि यह कहिंदे आ सारियां धिरां जित गईआं ते देश दी जनता हार गई। बहुत धन्यवाद।